ਐਲੋਨ ਮਸਕ ਦੀ ਨਵੀਂ ਪਾਰਟੀ ਕੋਈ ਸਿਰ ਪੈਰ ਲੱਗਣਗੇ ਇਸ ਦੇ। ਅਮਰੀਕਾ ਪਾਰਟੀ ਜਿਹੜੀ ਉਹ ਬਣਾਉਣ ਦਾ ਤਹਈਆ ਕਰ ਚੁੱਕੇ ਹਨ। ਹੁਣ ਦੁਸ਼ਮਣੀ ਪੈ ਗਈ ਹੈ, ਉਹ ਕਹਿੰਦੇ ਮੈਂ ਨਵੀਂ ਪਾਰਟੀ ਬਣਾਉਣੀ ਹੈ। ਦੋਨੇ ਪਾਰਟੀਆਂ ਨਕੰਮੀਆਂ ਨੇ, ਪਾਰਟੀ ਚੱਲ ਜਾਏਗੀ। ਡੋਨਲਡ ਟਰੰਪ ਕਹਿੰਦੇ ਮੈਂ ਇਹਨੂੰ ਡਿਪੋਰਟ ਕਰ ਦੇਣਾ, ਮੈਂ ਤਾਂ ਸਾਊਥ ਅਫਰੀਕਾ ਭੇਜ ਦੇਣਾ। ਭੇਜ ਸਕਦੇ ਉਹਨੂੰ? ਆਈ ਥਿੰਕ ਇਹਦਾ ਈਲਨ ਮਸਕ ਦਾ ਵਿਚਾਰ ਇਹ ਆ ਕਿ ਇਹਨੇ 2-3 ਸੈਨੇਟ ਸੀਟ 'ਤੇ ਕੋਸ਼ਿਸ਼ ਕਰਨੀ ਹੈ ਪ੍ਰਾਇਮਰੀਜ਼ ਦੇ ਵਿੱਚ। ਹਾਂਜੀ, ਐਂਡ ਆਲਸੋ 10 ਤੋਂ ਲਾ ਕੇ 12 ਹਾਊਸ ਆਫ ਰੈਪਰੈਜ਼ੈਂਟੇਟਿਵਸ, ਬਿਕਾਜ਼ ਉਹੀ ਬੈਲੈਂਸ ਆਫ ਪਾਵਰ ਹੈ। ਸੋ ਇਹ ਜਿਹੜਾ ਬੈਲੈਂਸ ਆਫ ਪਾਵਰ ਇਹਦੇ ਹੱਥ 'ਚ ਆ ਸਕਦੀ ਹੈ। ਜ਼ਰੂਰ ਅੱਗੇ ਆ ਚੁੱਕੇ ਆ। ਅੱਗੇ ਨਾਟ ਟੂ ਗੇਨ ਪਾਵਰ ਬਟ ਟੂ ਪ੍ਰੀਵੈਂਟ ਸਮਬਡੀ ਫਰਮ ਟੇਕਿੰਗ ਪਾਵਰ। ਐਂਡ ਇੱਕ ਹੋਰ ਮੈਂ ਮਿਸਾਲ ਲਾਉਣਾ ਚਾਹੁੰਦਾ, ਇੱਕ ਜੈਸੀ ਵੈਂਚੂਰਾ ਸੀ, ਉਹ ਗਵਰਨਰ ਬਣ ਗਿਆ ਸੀ ਮਿਨੇਸੋਟਾ ਦਾ ਇੱਕ ਵਾਰ, ਐਂਡ ਉਹ ਰੈਸਲਰ ਹੁੰਦਾ ਸੀ। ਸੋ ਥਰਡ ਪਾਰਟੀ ਫੀਨੋਮੀਨਨ ਜਿਹੜੀ ਆ ਇਹ ਹਮੇਸ਼ਾ ਰਹੀ ਹੈ ਅਮਰੀਕਾ ਦੇ ਵਿੱਚ, ਪਰ ਇਹ ਬਹੁਤ ਔਖਾ ਕਰਤਾ ਉਹਨੇ ਥਰਡ ਪਾਰਟੀ ਲਗਾਉਣ ਨੂੰ। ਕਿਉਂ? ਕਹਿੰਦੇ ਸੀ ਨਹੀਂ ਅਸੀਂ ਮੇਨ ਸਟ੍ਰੀਮ ਪਾਰਟੀਜ਼ ਹੋਵਾਂਗੇ। ਜੇ ਥਰਡ ਪਾਰਟੀ ਉੱਠਦਾ ਆ ਉਹ ਹੋਗਾ ਐਕਸਟ੍ਰੀਮਿਸਟ। ਤਾਂ ਹੁਣ ਐਕਚੁਅਲੀ ਕਹਿੰਦੇ ਆ ਕਿ ਦੋਨੋਂ ਪਾਰਟੀਜ਼ ਉਹ ਐਕਸਟ੍ਰੀਮਿਸਟ ਹੋ ਗਏ, ਤਾਂ ਸਾਨੂੰ ਇੱਕ ਮੇਨ ਸਟ੍ਰੀਮ ਪਾਰਟੀ ਚਾਹੀਦਾ। ਸੋ ਇਹ ਡਿਫਰੈਂਟ ਡਾਇਨਾਮਿਕ ਆ। ਇਹ ਬ੍ਰਿਕਸ ਦੇ ਕੁਝ ਮੁਲਕ ਬਾਗੀ ਹੋ ਰਹੇ ਨੇ, ਅਰਬਾਂ ਡਾਲਰਾਂ ਦਾ ਵਪਾਰ ਕਰਦੇ ਹਨ। ਟਰੰਪ ਸਾਹਿਬ ਦਾ ਜਿਹੜਾ ਪਾਰਾ ਬਹੁਤ ਚੜ੍ਹ ਗਿਆ ਹੈ, ਉਹ ਕਹਿੰਦੇ ਮੈਂ ਤੁਹਾਡੇ ਤੇ ਟੈਰਿਫ ਲਾਵਾਂਗਾ। ਸੋ ਇੱਥੇ ਬਹੁਤ ਘੱਟ ਪਤਾ ਲੋਕਾਂ ਨੂੰ ਕਿ ਬ੍ਰਿਕਸ ਹੈ ਕੀ। ਇਹਦੇ ਵਿੱਚ ਇਹ ਗੱਲ ਜ਼ਰੂਰ ਦਿਖਾਓ ਵੀ ਕੈਨੇਡਾ ਕਿੱਥੇ ਖੜਾ ਹੁਣ, ਕਿਹੜੇ ਮੁਲਕ ਉਹਦੇ ਵਿੱਚ ਨੇ। ਹੁਣ ਟਰੰਪ ਕਿਉਂ ਘਬਰਾ ਰਹੇ ਨੇ ਉਹਨਾਂ ਤੋਂ? ਕੋਈ ਵੀ ਕਰੰਸੀ ਹੋਵੇ ਦੁਨੀਆ ਦੇ ਵਿੱਚ, ਜਦੋਂ ਉਹ ਵਰਤਨੋਂ ਹਟ ਜਾਂਦੇ ਫਿਰ ਉਹ ਦੇਸ਼ ਦਾ ਪਾਵਰ ਕਰ ਜਾਂਦੇ। ਕਿ ਜਦੋਂ ਹੁਣ ਟਰੰਪ ਕਹਿੰਦਾ ਕਿ ਅਸੀਂ ਟੈਰਿਫ ਲਾ ਦਿੰਦੇ ਬ੍ਰਿਕਸ, ਜੇ ਕੋਈ ਵੀ ਇੱਦਾਂ ਪਾਲਿਸੀਜ਼ ਵਰਤਣ, ਉਹ ਬੇਸਿਕਲੀ ਇਹ ਕਹਿ ਰਹੇ ਕਿ US ਡਾਲਰ ਵਰਤੋ, ਨਹੀਂ ਅਸੀਂ ਤੁਹਾਡੇ ਉੱਤੇ ਟੈਰਿਫ ਲਾ ਦਿੰਦੇ। ਜ਼ਰੂਰੀ ਹੈ ਉਹਨਾਂ ਨੂੰ ਇਹ ਟੈਰਿਫ ਦੇਣੀ ਜਾਂ ਇਹਨਾਂ ਨਾਲ ਵਪਾਰ ਕਰਨਾ? ਟੈਰਿਫ ਤਾਂ ਤਦ ਹੀ ਕੰਮ ਕਰੇਗੀ ਨਾ ਜੇ ਇਹਨਾਂ ਨਾਲ ਵਪਾਰ ਕਰਨਗੇ। ਇਹੀ ਤਾਂ ਗੱਲ ਹੈ। ਸੋ ਇਹ ਫੁੱਲ ਯੂਨਿਟੀ ਤਾਂ ਹੈ ਨਹੀਂ। ਐਂਡ ਆਬਵੀਅਸਲੀ ਜਦੋਂ ਅਮਰੀਕਾ ਵਾਲੇ ਦੇਖਦੇ ਉਹ CIA ਭੇਜ ਕੇ ਕਹਿੰਦੇ ਆਪਸ ਵਿੱਚ ਹੀ ਲੜਾਓ ਇਹਨਾਂ ਨੂੰ। ਦੈਟਸ ਵਾਈ ਜਦੋਂ ਪਾਕਿਸਤਾਨ ਇੰਡੀਆ ਦਾ ਹੁਣ ਝਗੜਾ ਹੋਇਆ, ਪਾਕਿਸਤਾਨ ਵਾਲੇ ਕਹਿੰਦੇ ਸੀ well ਅਮਰੀਕਾ ਵਾਲੇ ਵੀ ਵਿੱਚ ਸੀ। ਕਿਉਂ? ਕਰਕੇ ਚਾਈਨਾ ਇੰਡੀਆ ਦਾ ਝਗੜਾ ਹੋ ਗਿਆ, ਬ੍ਰਿਕਸ ਕਮਜ਼ੋਰ ਹੋ ਗਿਆ। ਸੋ ਇਟਸ ਅ ਬਿਗ ਪਾਵਰ ਗੇਮ। ਕੈਨੇਡਾ ਵੀ ਬ੍ਰਿਕ ਦਾ ਮੈਂਬਰ ਬਣ ਸਕਦਾ? ਜਿਹੜੀ ਪ੍ਰੋਸਪੈਰਿਟੀ ਹੈ ਉਹ ਕੈਨੇਡਾ 'ਚ ਆਏਗੀ, ਜਾਂ ਕਿ ਜੇ ਅਸੀਂ ਕਿਸੇ ਹੋਰ ਮੁਲਕ ਨਾਲ ਕਰਦੇ ਹਾਂ ਇੱਧਰ ਅਮਰੀਕਾ ਦੀ ਖੁੰਦਕ ਸਾਨੂੰ ਹੋਰ ਡੁਬੋ ਦੇਗੀ? ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਨਾਲ ਨਰਿੰਦਰ ਕੰਗ ਜੀ ਸ਼ਾਮਲ ਹੋ ਰਹੇ ਹਨ। ਤੁਹਾਨੂੰ ਪਤਾ ਹੀ ਉਹਨਾਂ ਦੇ ਬਾਰੇ 'ਚ ਕਿ ਉਹ ਪੇਸ਼ੇ ਦੇ ਤੌਰ 'ਤੇ ਬਹੁਤ ਵਕੀਲ ਨੇ, ਯੂਰਿਸਪ੍ਰੂਡੈਂਸ ਦੇ ਮਾਹਰ ਨੇ। ਅਮਰੀਕਾ ਦੀ ਬਹੁਤ ਵੱਡੀ ਯੂਨੀਵਰਸਿਟੀ ਤੋਂ ਪੜ੍ਹ ਕੇ ਆਏ ਨੇ ਅਤੇ ਇੱਥੇ ਕਾਫੀ ਦੇਰ ਤੋਂ ਉਹ ਪ੍ਰੈਕਟਿਸ ਕਰ ਰਹੇ ਨੇ ਅਤੇ ਇਮੀਗ੍ਰੇਸ਼ਨ ਦੇ ਜੱਜ ਰਹੇ ਹਨ। ਲੇਕਿਨ ਅਮਰੀਕਨ ਪੋਲੀਟਿਕਸ ਅਤੇ ਅਮਰੀਕਨ ਕਾਨੂੰਨ, ਜੋ ਕੁਛ ਵੀ ਅਮਰੀਕਾ 'ਚ ਇਸ ਵੇਲੇ ਚੱਲ ਰਿਹਾ ਹੈ, ਉਸ ਦੇ ਬਾਰੇ ਅੱਜ ਉਹਨਾਂ ਨਾਲ ਗੱਲਬਾਤ ਹੋਣ ਵਾਲੀ ਹੈ। ਔਰ ਖ਼ਾਸ ਤੌਰ 'ਤੇ ਐਲੋਨ ਮਸਕ ਦੀ ਨਵੀਂ ਪਾਰਟੀ ਕੋਈ ਸਿਰ ਪੈਰ ਲੱਗਣਗੇ ਇਸ ਦੇ। ਅਮਰੀਕਾ ਪਾਰਟੀ ਜਿਹੜੀ ਉਹ ਬਣਾਉਣ ਦਾ ਤਹਈਆ ਕਰ ਚੁੱਕੇ ਹਨ। ਸੋ ਇਸ ਦੇ ਬਾਰੇ, ਬ੍ਰਿਕ ਦੇ ਬਾਰੇ ਵੀ ਗੱਲਬਾਤ ਕਰਨਗੇ। ਬ੍ਰਿਕ ਕੀ ਹੈ? ਦਰਅਸਲ ਸਾਡੇ ਲੋਕਾਂ ਤੋਂ ਕਈਆਂ ਨੂੰ ਪਤਾ ਹੀ ਨਹੀਂ ਕਿ ਬ੍ਰਿਕ ਕੀ ਆ। ਇਹ ਕਿਉਂਕਿ ਅਸੀਂ ਉੱਤਰੀ ਅਮਰੀਕਾ 'ਚ ਰਹਿੰਦੇ ਹਾਂ, ਇਸ ਕਰਕੇ ਅਮਰੀਕਾ ਦੀਆਂ ਖਬਰਾਂ ਸੁਣਦੇ ਹਾਂ, ਅਮਰੀਕਾ ਦੇ ਖਾਣੇ ਖਾਂਦੇ ਹਾਂ, ਅਮਰੀਕਾ ਦੇ ਫਲ ਫਰੂਟ ਖਾਂਦੇ ਹਾਂ ਅਤੇ ਅਮਰੀਕਾ ਦੇ ਪ੍ਰਧਾਨ ਦੀਆਂ ਗੱਲਾਂ ਸੁਣਦੇ ਰਹਿੰਦੇ ਹਾਂ। ਲੇਕਿਨ ਬਾਕੀ ਦੀ ਦੁਨੀਆ ਬਹੁਤ ਵੱਡੀ ਹੈ, ਔਰ ਸਾਰੀ ਦੁਨੀਆ ਦੇ ਜਿਹੜੇ ਉਹ ਬਾਕੀ ਦੇ ਮੁਲਕ ਨੇ, ਉਹਨਾਂ ਨੇ ਇੱਕ ਆਪਣੀ ਵੱਖਰੀ ਜਥੇਬੰਦੀ ਬਣਾਈ ਹੈ ਜਿਹੜੇ ਆਪਸ ਵਿੱਚ ਹੀ ਅਰਬਾਂ ਡਾਲਰਾਂ ਦਾ ਵਪਾਰ ਕਰਦੇ ਹਨ। ਸੋ ਉਹ ਇਸ ਵਪਾਰ ਨੂੰ ਕਿਤੇ ਵੱਖਰਾ ਹੈ। ਹੁਣ ਡੋਨਲਡ ਟਰੰਪ ਤੋਂ ਬਰਦਾਸ਼ਤ ਨਹੀਂ ਹੁੰਦਾ, ਕਿਉਂਕਿ ਉਹ ਆਪਣੀ ਅੱਡ ਲੌਬੀ ਬਣਾਈ ਬੈਠੇ ਨੇ, ਅਮਰੀਕਾ ਨਾਲ ਡੀਲ ਨਹੀਂ ਕਰ ਰਹੇ। ਔਰ ਉਹਨਾਂ ਨੂੰ ਵੀ ਇਹ ਹੁਕਮ ਸੀ ਕਿ ਜਦੋਂ ਕਿਤੇ ਵੀ ਆਇਲ ਦੀ ਡੀਲ ਹੋਣੀ ਹੈ, ਭਾਵੇਂ ਦੁਨੀਆ ਦੇ ਕਿਸੇ ਹਿੱਸੇ 'ਚ ਵੀ ਹੋਵੇ, ਤਾਂ ਉਹ ਅਮਰੀਕਨ ਡਾਲਰਸ ਦੇ ਵਿੱਚ ਹੋਏਗੀ। ਲੇਕਿਨ ਇਹ ਬ੍ਰਿਕਸ ਦੇ ਕੁਝ ਮੁਲਕ ਬਾਗੀ ਹੋ ਰਹੇ ਨੇ, ਉਹ ਕਹਿੰਦੇ ਨਹੀਂ ਇਹ ਕੋਈ ਜ਼ਰੂਰੀ ਨਹੀਂ ਕਿ ਅਸੀਂ ਅਮਰੀਕਨ ਡਾਲਰਾਂ ਦੇ ਵਿੱਚ ਅਸੀਂ ਡੀਲ ਕਰਨੀ ਆ। ਇਹ ਸੁਣ ਕੇ ਤਾਂ ਇਹਨਾਂ ਦੀ ਟਰੰਪ ਸਾਹਿਬ ਦਾ ਜਿਹੜਾ ਪਾਰਾ ਬਹੁਤ ਚੜ੍ਹ ਗਿਆ ਹੈ, ਉਹ ਕਹਿੰਦੇ ਮੈਂ ਤੁਹਾਡੇ ਤੇ ਟੈਰਿਫ ਲਾਵਾਂਗਾ। ਟੈਰਿਫ ਕਾਹਦੇ 'ਤੇ ਲਾਉਣਗੇ? ਉਹ ਮੁਲਕ ਤਾਂ ਇੰਡੀਆ ਵੀ ਸ਼ਾਮਲ ਹੈ, ਬ੍ਰਾਜ਼ੀਲ ਅਤੇ ਹੋਰ ਕਈ ਮੁਲਕ ਸ਼ਾਮਲ ਨੇ ਉਹਦੇ ਵਿੱਚ। ਕੰਗ ਸਾਹਿਬ ਦੱਸਣਗੇ ਉਹਦੇ ਬਾਰੇ ਬਹੁਤ ਘੱਟ ਖਬਰਾਂ ਇੱਥੇ ਤੱਕ ਪਹੁੰਚਦੀਆਂ ਨੇ, ਜਦ ਕਿ ਵਪਾਰ ਦੀ ਦੁਨੀਆ 'ਚ ਅੱਜ ਸਪੈਸੀਫਿਕਲੀ ਜਦੋਂ ਅਮਰੀਕਾ ਨੇ ਬਾਕੀ ਦੇ ਮੁਲਕਾਂ ਦੇ ਉੱਤੇ ਸਖਤੀ ਕਰ ਦਿੱਤੀ ਹੈ, ਟੈਰਿਫਸ ਦਾ ਮਾਹੌਲ ਬਣ ਗਿਆ ਹੈ, ਤਾਂ ਬ੍ਰਿਕਸ ਕੀ ਕਰਦਾ? ਬ੍ਰਿਕਸ ਕਿਵੇਂ ਚੱਲਦਾ ਰਿਹਾ ਹੈ, ਇਹਦੇ ਵਿੱਚ ਕਿਵੇਂ ਇਜ਼ਾਫਾ ਹੋ ਰਿਹਾ ਹੈ, ਔਰ ਹੋਰ ਮੁਲਕ ਸ਼ਾਮਲ ਹੋਈ ਜਾ ਰਹੇ ਨੇ ਉਸ ਦੇ ਵਿੱਚ। ਸੋ ਅਮਰੀਕਾ ਨੂੰ ਕੀ ਖਤਰਾ ਬਣ ਗਿਆ? ਕੰਗ ਸਾਹਿਬ ਜੀ ਆਇਆਂ ਨੂੰ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਵੈਲਕਮ। ਥੈਂਕ ਯੂ। ਗੁੱਡ ਮਾਰਨਿੰਗ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬ੍ਰਿਕ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਐਲੋਨ ਮਸਕ ਜਿਹੜੇ ਨੇ, ਇੱਕ ਜ਼ਮਾਨਾ ਸੀ ਕਿ ਡੋਨਲਡ ਟਰੰਪ ਸਾਹਿਬ ਦੇ ਓਵਲ ਆਫਿਸ ਦੇ ਵਿੱਚ ਉਹ ਮੋਢਿਆਂ 'ਤੇ ਬੱਚਾ ਚੁੱਕ ਕੇ ਖੜ੍ਹੇ ਹੋਇਆ ਕਰਦੇ ਸਨ ਲਾਪਰਵਾਹੀ ਨਾਲ, ਅਤੇ ਬੇਸਬਾਲ ਹੈਟ ਲਈ ਹੁੰਦੀ ਸੀ। ਯਾਰ ਸਨ, ਹਮ ਨਵਾਲਾ ਹਮ ਪਿਆਲਾ ਵੀ ਹੋਣੇ ਆ।
ਪਰ ਹੁਣ ਦੁਸ਼ਮਣੀ ਪੈ ਗਈ ਹੈ। ਉਹ ਕਹਿੰਦੇ ਮੈਂ ਨਵੀਂ ਪਾਰਟੀ ਬਣਾਉਣੀ ਹੈ। ਦੋਨੇ ਪਾਰਟੀਆਂ ਨਕੰਮੀਆਂ ਨੇ। ਪਾਰਟੀ ਚੱਲ ਜਾਏਗੀ ਇਹ? ਦੇਖੋ ਈਲਨ ਮਸਕ ਜਿਹੜਾ ਆ ਉਹ ਕਾਫੀ ਜੀਨੀਅਸ ਇਨਸਾਨ ਹੈ ਮੇਰੇ ਅੰਦਾਜ਼ੇ 'ਚ। ਐਂਡ ਜਦੋਂ ਸ਼ਾਮਲ ਹੋਇਆ ਰਿਪਬਲਿਕਨ ਪਾਰਟੀ ਦੇ ਵਿੱਚ, ਜਦੋਂ ਉਹਨੇ ਪੱਜ ਲੱਭਿਆ ਇਨਵੋਲਵ ਹੋਣ ਨੂੰ ਲਾਸਟ ਈਅਰ, ਜਦੋਂ ਗੋਲੀ ਲੱਗੀ ਸੀ, ਕਹਿੰਦੇ ਆ ਲੱਗੀ ਆ ਟਰੰਪ 'ਤੇ, ਉਦੋਂ ਹੀ ਉੱਠ ਕੇ ਕਹਿੰਦਾ ਬਸ ਮੈਂ ਇਹਦੇ ਨਾਲ ਹਾਂ। ਉਹਨੇ ਮੌਕਾ ਦੇਖ ਲਿਆ ਆਪਣਾ। ਐਂਡ ਓਬਵੀਅਸਲੀ ਉਹ ਪਾਰਟੀ ਦੇ ਵਿੱਚ ਵੜ ਕੇ ਪੈਨਸਿਲਵੇਨੀਆ ਅਤੇ ਸਵਿੰਗ ਸਟੇਟ ਸੀ ਇਲੈਕਸ਼ਨ ਦੇ ਵਿੱਚ, ਉਹਦੇ ਵਿੱਚ ਕਾਫੀ ਹਿੱਸਾ ਲਿਆ। ਡੋਰ ਟੂ ਡੋਰ ਈਵਨ ਲਾਟਰੀ ਸਿਸਟਮ ਵੀ ਕੀਤਾ ਕਿ ਚਲੋ ਜੀ ਜੇ ਰਿਪਬਲਿਕਨ ਪਾਰਟੀ ਦੇ ਤੁਸੀਂ ਮੈਂਬਰ ਬਣਦੇ ਆ, ਅਸੀਂ ਜੀ ਲਾਟਰੀ ਦੇ ਵਿੱਚ ਐਵਰੀ ਡੇ $1 million ਨਾ ਹੁੰਦੇ, ਅਸੀਂ ਲੋਕ ਪਾਗਲ ਹੋ ਗਏ ਸੀ ਮਗਰ ਕਿ ਜੀ ਪੈਸੇ। ਬਟ ਹੀ ਗਾਟ ਇਨ। ਉਹਨੂੰ ਪਤਾ ਲੱਗ ਗਿਆ ਕਿ ਰਿਪਬਲਿਕਨ ਪਾਰਟੀ ਦੀ ਸਟ੍ਰੈਟਜੀ ਕੀ ਹੈ, ਸਿਸਟਮ ਕਿੱਦਾਂ ਚੱਲਦਾ। ਸੋ ਇਹ ਇੰਡੀਪੈਂਡੈਂਟ ਹਮੇਸ਼ਾ ਹੈਗਾ ਮੋਰ ਤੋਂ ਹੀ। ਐਂਡ ਹੀ ਇਜ਼ ਨੈਵਰ ਵਰਕਡ ਫॉर ਐਨੀਵਨ ਰੀਅਲੀ। ਇਹ ਆਪਣੇ ਲਈ ਕੰਮ ਕਰਦਾ ਐਂਡ ਹੀ ਇਜ਼ ਵੈਰੀ ਸਕਸੈਸਫੁਲ। ਬਹੁਤ ਜਿੱਦਾਂ ਵਰਲਡ ਚੇਂਜਿੰਗਸ ਇਹਨਾਂ ਨੇ ਹੁਣ ਟੈਕਨੋਲੋਜੀ ਵੀ ਲੈ ਆਉਂਦੀ, ਵੈਦਰ ਇਟਸ ਉਹਦਾ ਜਿਹੜਾ ਆਪਣੇ ਰਾਕਟ ਸ਼ਿਪ ਕੰਪਨੀ ਆ, ਵੈਦਰ ਇਟਸ ਬੋਰਿੰਗ ਕੰਪਨੀ ਜਿੱਥੇ ਟਨਲਸ ਬਣਾਉਂਦੇ ਆ, ਵੈਦਰ ਇਟਸ ਨਿਊਰਲ ਲਿੰਕ ਜਿੱਥੇ ਉਹ ਕੰਪਿਊਟਰ ਤਾਂ ਇਨਸਾਨਾਂ ਦੇ ਇੰਟਰਫੇਸ ਕਰਦੇ ਦਿਮਾਗਾਂ ਦੇ ਵਿੱਚ, ਬਹੁਤ ਜ਼ਿਆਦਾ ਸਕਸੈਸਫੁਲ ਕੀਤੇ ਇਹਦੀ ਕੰਪਨੀ। 100% ਇਹਦਾ ਫੋਕਸ ਹੁੰਦਾ ਕੋਈ ਵੀ ਜਿਹੜਾ ਕੰਮ ਕਰਦਾ। ਸੋ ਇਹਨੇ ਜਿਹੜਾ ਅਮਰੀਕਾ ਪਾਰਟੀ 'ਤੇ ਕੀਤਾ, ਇਹਨੇ ਪਹਿਲਾਂ ਹੀ ਦੱਸਦਾ ਕਿ ਕਿਉਂ ਕਰ ਰਿਹਾ। ਇਹ ਕਹਿੰਦਾ ਕਿ ਦੇਖੋ ਤੁਸੀਂ ਐਕਸਟਰੀਮਿਸਟ ਪਾਲਿਸੀਜ਼ ਲਿਆ ਰਹੇ ਦੋਨੋਂ ਪਾਰਟੀਜ਼ ਦੇ ਵਿੱਚ, ਮਿਡਲ ਗਰਾਊਂਡ ਜਿਹੜੇ ਅਮਰੀਕਾ ਦੀ ਆਵਾਜ਼ ਪਹੁੰਚਦੀ ਨਹੀਂ ਕਿਸੇ ਦੇ ਵਾਸਤੇ। ਇਹਨਾਂ ਉਹਨੇ ਕਿਹਾ ਸੀ ਕਿ ਦੇਖੋ ਹੁਣ ਤੁਸੀਂ ਇੱਕ ਪਾਸੇ ਕਹਿੰਦੇ ਕਿ ਖਰਚੇ ਘਟਾਓ ਆਪਣੀ ਸਰਕਾਰਾਂ ਦੇ, ਲੋਕ ਆਮ ਜਿਹੜੇ ਵਿਚਾਰੇ ਦੇ ਟੈਕਸ ਬੋਝ ਬਹੁਤ ਆ। ਪਰ ਕਾਫੀ ਉਹਨੇ ਵਿਰੋਧ ਕੀਤਾ, ਕਾਫੀ ਆਪੋਜੀਸ਼ਨ ਕੀਤਾ ਜਦੋਂ ਇਹਨਾਂ ਨੇ ਟੈਕਸ ਬ੍ਰੇਕਸ ਫॉर ਦ ਰਿਚ ਕਰਤੇ। ਜਿਹੜਾ ਹੁਣ ਬਿਗ ਬਿਊਟੀਫੁਲ ਬਿੱਲ BBB ਜਿਹੜੇ ਕਹਿੰਦੇ ਆ ਅਮਰੀਕਾ ਦੇ ਵਿੱਚ, ਇਟਸ ਮੇਨਲੀ ਫੋਕਸ ਕਿ 12 ਤੋਂ ਲਾ ਕੇ 20 ਮਿਲੀਅਨ ਜਿਹੜੇ ਅਮਰੀਕਾ ਦੇ ਹੈਲਥ ਕੇਅਰ ਘਟਾਓ। ਜਿਹੜੇ ਫੂਡ ਸਟੈਂਪਸ ਜਿਹੜੇ ਲੋਕ ਲੈਂਦੇ ਸੀ, ਜਿੱਥੇ ਸਪੋਜ਼ ਕਰੋ ਕੋਈ ਡਿਸੇਬਲਡ ਹੈ ਇਹਨਾਂ ਤੋਂ ਕੰਮ ਨਹੀਂ ਹੁੰਦਾ, ਕਹਿੰਦੇ ਨਹੀਂ ਸਾਰੇ ਨੂੰ ਕੰਮ ਕਰਨਾ ਪੈਣਾ। ਉੱਠੋ ਜਾਗੋ ਤੁਸੀਂ ਕੰਮ ਕਰੋ। ਅਸੀਂ ਜਿਹੜੇ ਇਲੀਗਲ ਹੈ ਉਹਨਾਂ ਨੂੰ ਕਰ ਦਿੰਦੇ ਹਾਂ, ਵਿਦਆਊਟ ਸਟੇਟਸ ਕਰ ਦਿੰਦੇ ਹਾਂ। ਜਿਹੜੇ ਇੱਥੇ ਵਿਹਲੇ ਬੈਠੇ ਖਾਣ ਵਾਲੇ ਉਹਨਾਂ ਨੂੰ ਦੇਈਏ। ਠੀਕ ਹੈ, ਸੋਚਦੇ ਆ ਕਿ ਇਟਸ ਨਾਟ ਅ ਬੈਡ ਪਾਲਿਸੀ ਕਿ 10 ਦੀ ਕਿਰਤ ਕਰਕੇ ਤਾਂ ਤੁਸੀਂ ਆਪਣੇ ਰੋਟੀ ਗੁਜ਼ਾਰਾ ਕਰੋ। ਬਟ ਦੇਰ ਆਰ ਮੈਨੀ ਪੀਪਲ ਹੂ ਕੈਂਟ। ਕੋਈ ਸਿੰਗਲ ਮਦਰ 4 ਨਿਆਣੇ ਸਾਂਭੇ ਜੇ ਬਾਹਰ ਜਾ ਕੇ ਕੰਮ ਕਰੇ। ਸੋ ਦਿਸ ਇਜ਼ ਅ ਬਿਗ ਇਸ਼ੂ। ਸੋ ਉਹ ਕਹਿੰਦਾ ਨੋ ਟਰੰਪ ਤੂੰ ਇੱਦਾਂ ਟੈਕਸ ਬੇਸ ਰਿਚ ਲਈ ਇੱਦਾਂ ਨਾ ਕਰ, ਇਟਸ ਟੂ ਮੱਚ। ਥੋੜ੍ਹੀ ਜਿਹੀ ਆਪਸ ਵਿੱਚ ਹੀ ਝਗੜਾ ਪੈ ਗਿਆ। ਸੋ ਇਹ ਪਹਿਲੀ ਵਾਰ ਨਹੀਂ ਜਦੋਂ ਕੋਈ ਥਰਡ ਪਾਰਟੀ ਉੱਠਿਆ ਇਹਨੂੰ ਅਮਰੀਕਾ ਪਾਰਟੀ ਕਹਿਣਾ ਚਾਹੁੰਦਾ ਹੈ ਟਰੰਪ। ਦੇਖੋ ਜੇ ਸਰੋਤੇ ਨੂੰ ਯਾਦ ਹੈ, ਜਦੋਂ ਐਲ ਗੋਰ ਅਤੇ ਜਾਰਜ W ਬੁਸ਼ ਦੀ ਇਲੈਕਸ਼ਨ ਹੋਈ ਸੀ, ਉਦੋਂ ਗ੍ਰੀਨ ਪਾਰਟੀ ਸੀ, ਇੱਕ ਰੈਲਫ ਨੇਡਰ ਹੁੰਦਾ ਸੀ। That's right. ਐਂਡ ਉਸ ਦਰਮਿਆਨ ਇਨ 2000 ਨੈਸ਼ਨਲ ਉਹਦੀ ਇਲੈਕਸ਼ਨ ਹੋਈ ਸੀ ਐਂਡ 3-4% ਲੈ ਗਿਆ ਸੀ। ਈਵਨ ਇਨ ਸਮ ਸਟੇਟਸ 10%, ਜਿੱਥੇ ਐਲ ਗੋਰ 512 ਵੋਟਾਂ ਨਾਲ ਐਂਡ 'ਤੇ ਆ ਕੇ ਫਲੋਰੀਡਾ ਦੇ ਵਿੱਚ ਇਲੈਕਸ਼ਨ ਵੀ ਹਾਰ ਗਿਆ ਅਤੇ ਪ੍ਰੈਜ਼ੀਡੈਂਸੀ ਵੀ ਹਾਰ ਗਿਆ। ਸੋ ਰੈਲਫ ਨੇਡਰ ਦੇ ਵਿਚਾਰ ਸੀ, ਇਹ ਕੰਜ਼ਿਊਮਰ ਪ੍ਰੋਟੈਕਸ਼ਨ ਦਾ ਬੰਦਾ ਸੀ। ਉਹ ਕਹਿੰਦਾ ਸੀ ਕਿ ਗ੍ਰੀਨ ਪਾਲਿਸੀਜ਼ ਹੋਣੀ ਚਾਹੀਦੀ, ਇਨਵਾਇਰਮੈਂਟ ਸਿਹਤਮੰਦ ਤੁਹਾਡੇ ਰੱਖੋ। ਤਾਂ ਉਹ ਸੋਚਦਾ ਸੀ ਕਿ ਡੈਮੋਕ੍ਰੈਟਿਕ ਪਾਰਟੀ ਨੂੰ ਥੋੜ੍ਹਾ ਜਿਹਾ ਲੈਫਟ ਲੈ ਜਾਈਏ, ਤਾਂ ਕਰਦਾ ਤਾਂ ਉਹ ਹਾਰ ਹੀ ਗਏ। ਐਂਡ ਸੋ ਬਿਲ ਕਲਿੰਟਨ ਦਾ ਵਾਈਸ ਪ੍ਰੈਜ਼ੀਡੈਂਟ ਸੀ, 8 ਸਾਲ ਰਿਹਾ ਸੀ। ਵੈਰੀ ਨਾਈਸ ਮੈਨ। ਉਹ ਤੋਂ ਬਾਅਦ ਫਿਰ ਹੋਰ ਵੀ ਪਾਰਟੀਜ਼ ਉੱਤੇ, ਉਹ ਤੋਂ ਪਹਿਲਾਂ ਵੀ ਉੱਥੇ ਸੀ ਰੌਸ ਪਰੋ ਨੇ ਕੀਤਾ ਸੀ ਜਾਰਜ ਹਰਬਰਟ ਵਾਕਰ ਬੁਸ਼ ਜਦੋਂ ਇਲੈਕਸ਼ਨ ਲੜੇ ਸੀ ਬਿਲ ਕਲਿੰਟਨ ਨਾਲ 1992 ਦੇ ਵਿੱਚ। ਉਹ ਵੀ ਨੈਸ਼ਨਲ ਪਾਰਟੀ ਦੇ ਥਰਡ ਬੰਦਾ ਸੀ ਸਟੇਜ ਦੇ ਉੱਤੇ। ਉਹ ਵੀ ਲੈ ਗਏ ਸੀ 5-10%। ਐਂਡ ਓਬਵੀਅਸਲੀ ਉਦੋਂ ਰਿਪਬਲਿਕਨ ਹਾਰ ਗਏ ਅਤੇ ਡੈਮੋਕ੍ਰੈਟ ਹਾਰ ਗਏ। ਪਰ ਕੰਗ ਸਾਹਿਬ ਉਹ ਬੰਦੇ ਇੰਨੇ ਪੈਸੇ ਵਾਲੇ ਪਾਵਰਫੁਲ ਬੰਦੇ ਨਹੀਂ ਸੀ। ਨਹੀਂ, ਬਿਲਕੁਲ ਨਹੀਂ। ਇਹਨੇ ਇੱਕ ਹੋਰ ਮੈਂ ਮਿਸਾਲ ਲਾਉਣਾ ਚਾਹੁੰਦਾ। ਇੱਕ ਜੈਸੀ ਵੈਂਚੂਰਾ ਸੀ, ਉਹ ਗਵਰਨਰ ਬਣ ਗਿਆ ਸੀ ਮਿਨੇਸੋਟਾ ਦਾ ਇੱਕ ਵਾਰ। ਐਂਡ ਉਹ ਰੈਸਲਰ ਹੁੰਦਾ ਸੀ, ਕਾਫੀ ਜਿੱਦਾਂ ਪਾਪੂਲਿਸਟ ਬੰਦਾ। ਐਂਡ ਉਹ ਗਵਰਨਰ ਬਣ ਕੇ ਤਾਂ ਫਿਰ ਬਾਅਦ 'ਚ ਉਹਦੀ ਰਿਫੋਰਮ ਪਾਰਟੀ ਕਹਿੰਦੇ ਸੀ ਉਹਨੂੰ, ਜਸਟ ਲਾਈਕ ਇਨ ਕੈਨੇਡਾ। ਐਂਡ ਉਸ ਦਰਮਿਆਨ ਜਦੋਂ ਇੰਟਰਸਟਿੰਗ ਹਿਸਟਰੀ, ਉਦੋਂ ਡੋਨਲਡ ਟਰੰਪ ਨੂੰ ਇਹਨਾਂ ਨੇ ਅਪਰੋਚ ਕੀਤਾ ਸੀ ਰਿਫੋਰਮ ਪਾਰਟੀ ਕਿ ਤੂੰ ਹੁਣ ਕਿਹਦੇ ਇਲੈਕਸ਼ਨ ਲੜਦਾ ਇਨ ਦ ਸਟੇਟ ਆਫ ਨਿਊਯਾਰਕ, ਪਰ ਉਹ ਡਿਕਲਾਈਨ ਕਰ ਗਿਆ ਸੀ ਉਦੋਂ। ਅੱਛਾ। ਸੋ ਥਰਡ ਪਾਰਟੀ ਫੀਨੋਮੀਨਨ ਜਿਹੜੀ ਆ ਇਹ ਹਮੇਸ਼ਾ ਰਹੀ ਹੈ ਅਮਰੀਕਾ ਦੇ ਵਿੱਚ, ਪਰ ਇਹ ਬਹੁਤ ਔਖਾ ਕਰਤਾ ਉਹਨੇ ਥਰਡ ਪਾਰਟੀ ਕਰਨ ਨੂੰ। ਕਿਉਂ? ਹਿਸਟਰੀ ਦੇ ਵਿੱਚ ਜਦੋਂ 1920s 30s 40s ਕਮਿਊਨਿਸਟ ਪਾਰਟੀ ਵੀ ਕੋਸ਼ਿਸ਼ ਕਰਦੀ ਸੀ ਉੱਥੇ ਫੁੱਟਹੋਲਡ ਲੈਣ ਨੂੰ। ਦੂਜੇ ਪਾਸੇ ਫੈਸ਼ਿਸਟ ਪਾਰਟੀ ਜਿਹੜੇ ਨਾਜ਼ੀ ਪਾਰਟੀ ਲਾ ਲਓ, ਨਾਜ਼ੀ ਪਾਰਟੀ ਆਫ ਅਮਰੀਕਾ ਵੀ ਸੀ। ਸੋ ਦੋਨੋਂ ਐਕਸਟਰੀਮ ਨੂੰ ਬੰਦ ਕਰਦੇ ਸੀ। ਉਹ ਕਹਿੰਦੇ ਸੀ ਨਹੀਂ ਅਸੀਂ ਮੇਨ ਸਟਰੀਮ ਪਾਰਟੀਜ਼ ਹੋਵਾਂਗੇ। ਜੇ ਥਰਡ ਪਾਰਟੀ ਉੱਠਦਾ ਆ ਉਹ ਹੋਗਾ ਐਕਸਟਰੀਮਿਸਟ। ਤਾਂ ਹੁਣ ਐਕਚੁਅਲੀ ਕਹਿੰਦੇ ਆ ਕਿ ਦੋਨੋਂ ਪਾਰਟੀਜ਼ ਉਹ ਐਕਸਟਰੀਮਿਸਟ ਹੋ ਗਏ ਤਾਂ ਸਾਨੂੰ ਇੱਕ ਮੇਨ ਸਟਰੀਮ ਪਾਰਟੀ ਚਾਹੀਦਾ। ਸੋ ਇਹ ਡਿਫਰੈਂਟ ਡਾਇਨਾਮਿਕ ਆ ਹੁਣ ਪਹਿਲੀ ਵਾਰ ਮੇਰੇ ਅੰਦਾਜ਼ੇ ਜਿਹੜੇ ਅਮਰੀਕਾ 'ਚ ਹੋ ਰਿਹਾ। ਐਂਡ
I think ਇਹਦਾ ਈਲਨ ਮਸਕ ਦਾ ਵਿਚਾਰ ਇਹ ਆ ਕਿ ਇਹਨੇ 2-3 ਸੈਨੇਟ ਸੀਟ 'ਤੇ ਕੋਸ਼ਿਸ਼ ਕਰਨੀ ਹੈ ਪ੍ਰਾਇਮਰੀਜ਼ ਦੇ ਵਿੱਚ। ਹਾਂਜੀ, ਐਂਡ ਆਲਸੋ 10 ਤੋਂ ਲਾ ਕੇ 12 ਹਾਊਸ ਆਫ ਰੈਪਰੈਜ਼ੈਂਟੇਟਿਵਸ, ਬਿਕਾਜ਼ ਉਹੀ ਬੈਲੈਂਸ ਆਫ ਪਾਵਰ ਆ। ਪਲੱਸ ਉਹਨੇ ਕਿਹਾ ਤਾ ਕਿ ਜਿਹੜੇ ਕੁਝ ਸੂਬੇ ਜਿੱਦਾਂ ਸਟੇਟਸ ਲਾਓ, ਜਿੱਦਾਂ ਕੰਟਕੀ, ਅਸੀਂ ਉਹਨਾਂ ਨੂੰ ਰਿਪਬਲਿਕਨਸ ਨੂੰ ਸਪੋਰਟ ਕਰਾਂਗੇ ਜਿਹੜੇ ਟਰੰਪ ਦੇ ਨਾਲ 100% ਨਹੀਂ। ਸੋ ਉੱਥੇ ਟਰੰਪ ਨੂੰ ਤਾਪ ਚੜ੍ਹਿਆ ਪਿਆ। ਮੈਂ ਤੁਹਾਨੂੰ ਇੱਕ ਸਰੋਤੇ ਨੂੰ ਮਿਸਾਲ ਲਾਉਣਾ ਚਾਹੁੰਦਾ। ਇੱਕ ਸਟੇਟ ਹੈਗਾ ਕੰਟਕੀ। ਕੰਟਕੀ ਦੇ ਕੀ ਐਕਸਪੋਰਟਸ ਆ? ਗਰੀਬ ਆ ਸਟੇਟ। ਉਹਦੇ 2 ਹੀ ਐਕਸਪੋਰਟ ਆਮ ਤੌਰ ਲੋਕ ਕਹਿੰਦੇ ਆ ਕਿ ਸ਼ਰਾਬ, ਬਰਬਨ ਵਿਸਕੀ ਜਾਂ ਸੋਲਜਰਸ ਕਿ ਫੌਜੀ, ਐਂਡ ਦੋਨੋਂ ਚੀਜ਼ ਕਹਿੰਦੇ ਇਹੀ ਆ ਸਾਡੇ ਕੋਲ। ਐਂਡ ਫੌਜੀ ਮਰੇ ਬਹੁਤ ਹਨ ਫੋਰਨ ਵਾਰਸ। ਜੀ। ਐਂਡ ਦੋਨੋਂ ਉਹਨਾਂ ਦੇ ਜਿਹੜੇ ਸੈਨੇਟਰਸ ਆ, ਰੈਂਡ ਪੌਲ, ਇੱਕ ਲਿਬਰਟੇਰੀਅਨ ਉਹਨੂੰ ਕਹਿੰਦੇ, ਇੱਕ ਮੈਸੀ, ਉਹ ਵੀ ਲਿਬਰਟੇਰੀਅਨ। ਉਹਨੇ ਕਿਹਾ ਦੇਖੋ ਕਰਜ਼ੇ ਨਾ ਚਾਰੋ ਐਂਡ ਫੋਰਨ ਵਾਰਸ ਬੰਦ ਕਰੋ। ਉਹਨਾਂ ਦੇ 2 ਮੇਨ ਇਸ਼ੂਜ਼ ਹੁੰਦੇ ਆ। ਸੋ ਈਲਨ ਮਸਕ ਨੇ ਕਿਹਾ ਤਾਂ ਗੱਲ ਸਹੀ ਹੈ ਕਿ ਕਰਜ਼ੇ ਉਹ ਨਹੀਂ ਇੱਦਾਂ ਕਰਨੇ ਚਾਹੀਦੇ। ਠੀਕ ਹੈ, ਜਿਹੜਾ ਫੋਰਨ ਪਾਲਿਸੀ ਉਹ ਮੇਰਾ ਜ਼ਿਆਦਾ ਮਸਲਾ ਤਾਂ ਹੈ ਨਹੀਂ, ਨਾ ਕਰੋ ਜੰਗ ਬਾਹਰ। ਪਰ ਦੂਜੇ ਪਾਸੇ ਜਿਹੜੇ ਹੁਣ ਤੁਸੀਂ ਮੁੜ ਕੇ ਕਰਜ਼ੇ ਚਾੜੀ ਜਾਂਦੇ ਫਿਊਚਰ ਜਨਰੇਸ਼ਨ, ਸਾਡੇ ਦੇਸ਼ ਲਈ ਠੀਕ ਨਹੀਂ। ਐਂਡ ਆਮ ਜਿਹੜਾ ਪਬਲਿਕ ਹੈ ਉੱਥੇ ਉਹ ਇਹੀ ਚੀਜ਼ ਨਾਲ ਅਗਰੀ ਕਰਦੇ ਆ। ਸੋ ਆਈ ਥਿੰਕ ਉੱਥੇ ਫੋਕਸ ਹੋਣਾ, ਸਰੋਤੇ ਨੂੰ ਦੇਖਣਾ ਚਾਹੀਦਾ ਕਿ ਜਦੋਂ ਹੁਣ ਮਿਡ ਟਰਮ ਇਲੈਕਸ਼ਨਸ ਹੋ ਗਏ, ਪਲੱਸ ਕੁਝ ਸੈਨੇਟ ਸੀਟਸ ਹੋ ਗਏ ਲਾਈਕ ਇਨ ਕੰਟਕੀ, ਤਾਂ ਈਲਨ ਮਸਕ ਨੇ ਕਾਫੀ ਉੱਥੇ ਜ਼ੋਰ ਪਾਉਣਾ। ਸੋ ਇਹ ਜਿਹੜਾ ਬੈਲੈਂਸ ਆਫ ਪਾਵਰ ਇਹਦੇ ਹੱਥ 'ਚ ਆ ਸਕਦੀ ਹੈ। ਜ਼ਰੂਰ ਅੱਗੇ ਆ ਚੁੱਕੇ ਆ। ਅੱਗੇ ਨਾਟ ਟੂ ਗੇਨ ਪਾਵਰ ਬਟ ਟੂ ਪ੍ਰੀਵੈਂਟ ਸਮਬਡੀ ਫਰਮ ਟੇਕਿੰਗ ਪਾਵਰ। ਜਦੋਂ ਗ੍ਰੀਨ ਪਾਰਟੀ ਵਾਲੇ ਨੇ ਕੋਸ਼ਿਸ਼ ਕੀਤੀ ਸੀ, ਆਬਵੀਅਸਲੀ ਐਲ ਗੋਰ ਨੇ ਨੁਕਸਾਨ ਖਾਧਾ। ਪਰ ਕੰਗ ਸਾਹਿਬ ਇਹ ਤਾਂ ਤਦ ਹੀ ਕਰੂਗਾ ਨਾ ਜੇ ਇੱਥੇ ਰਿਹਾ ਇਹ। ਦੂਸਰੇ ਪਾਸੇ ਤੁਸੀਂ ਇਮੀਗ੍ਰੇਸ਼ਨ ਦੇ ਵਕੀਲ ਹੋ, ਡੋਨਲਡ ਟਰੰਪ ਕਹਿੰਦੇ ਮੈਂ ਇਹਨੂੰ ਡਿਪੋਰਟ ਕਰ ਦੇਣਾ, ਮੈਂ ਤਾਂ ਸਾਊਥ ਅਫਰੀਕਾ ਭੇਜ ਦੇਣਾ। ਭੇਜ ਸਕਦੇ ਉਹਨੂੰ? ਨਾ, ਬਿਲਕੁਲ ਨਹੀਂ। ਦੇਖੋ, ਜੇ ਕੋਈ ਈਵਨ ਟਰੀਜ਼ਨ ਵੀ ਹੋਵੇ, ਜਿੱਥੇ ਉਹ ਕਹਵੇ ਕਿ ਤੁਸੀਂ ਸਾਡੇ ਗਵਰਨਮੈਂਟ ਨਾਲ, ਫੋਰਨ ਗਵਰਨਮੈਂਟ ਨਾਲ ਸਪਾਈ ਬਣਿਆ ਸੀ ਪੁਰਾਣੇ ਟਾਈਮਾਂ ਦੇ ਵਿੱਚ, ਸੋਵੀਅਤ ਯੂਨੀਅਨ ਦੇ ਸਪਾਈ ਹੁੰਦੇ ਸੀ, ਅਮਰੀਕਨ ਸਿਟੀਜ਼ਨ ਵਾਧੂ ਅੰਦਰ ਕਰ ਸਕਦੇ ਸੀ, ਪਰ ਉਹਨੂੰ ਕਦੇ ਇੱਦਾਂ ਸਿਟੀਜ਼ਨਸ਼ਿਪ ਸਟ੍ਰਿਪ ਨਹੀਂ ਕਰ ਸਕਦੇ। ਜੇ ਕੋਈ ਫਾਲਸ ਪ੍ਰੀਟੈਂਸਸ ਹੋਵੇ, ਜਿੱਥੇ ਕੋਈ ਬੰਦੇ ਨੇ ਸਿਟੀਜ਼ਨਸ਼ਿਪ ਲਿਆ ਪਰ ਝੂਠ ਬੋਲ ਕੇ ਲਿਆ, ਫਿਰ ਓਬਵੀਅਸਲੀ ਉਹਦੇ ਮਗਰ ਪੈ ਸਕਦੇ ਆ। ਪਰ ਇਨ ਈਲਨ ਮਸਕ ਕੇਸ ਉਹ ਤਾਂ ਹੈ ਹੀ ਨਹੀਂ। ਅੱਛਾ, ਦੂਜੀ ਮਹੱਤਵਪੂਰਨ ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਚਾਹੁੰਦਾ ਹਾਂ ਜੀ ਕਿ ਬ੍ਰਿਕਸ ਜਿਹੜੀ ਆ ਇਹ ਇੱਕ ਐਸੀ ਸੰਸਥਾ ਹੈ ਜਿਹਦੇ 'ਚ ਬਹੁਤ ਸਾਰੇ ਮੁਲਕ ਆਪਸ ਵਿੱਚ ਹੀ ਵਪਾਰ ਕਰ ਰਹੇ ਨੇ। ਅਮਰੀਕਾ ਤੋਂ ਹੁਣ ਬਰਦਾਸ਼ਤ ਨਹੀਂ ਹੁੰਦਾ ਕਿ ਉਹ ਆਪਣਾ ਵਪਾਰ ਕਰਨ ਅਤੇ ਮੇਰੀ ਕਰੰਸੀ ਵੀ ਯੂਜ਼ ਨਾ ਕਰਨ। ਸੋ ਇੱਥੇ ਬਹੁਤ ਘੱਟ ਪਤਾ ਲੋਕਾਂ ਨੂੰ ਕਿ ਬ੍ਰਿਕਸ ਹੈ ਕੀ, ਕਿਉਂਕਿ ਅਸੀਂ ਨਾਰਥ ਅਮਰੀਕਾ 'ਚ ਰਹਿੰਦੇ ਹਾਂ, ਜ਼ਿਆਦਾ ਅਮਰੀਕਾ ਦੀਆਂ ਗੱਲਾਂ ਨੇ, ਇਹਨਾਂ ਦੀਆਂ ਖਬਰਾਂ ਨੇ। ਸੋ ਬ੍ਰਿਕਸ ਹੈ ਕੀ, ਕਦੋਂ ਹੋਣ ਦੇ ਵਿੱਚ ਆਈ, ਕਿਹੜੇ ਮੁਲਕ ਉਹਦੇ ਵਿੱਚ ਨੇ, ਹੁਣ ਟਰੰਪ ਕਿਉਂ ਘਬਰਾ ਰਹੇ ਨੇ ਉਹਨਾਂ ਤੋਂ? ਠੀਕ ਹੈ, ਸੋ ਬ੍ਰਿਕਸ ਹੈਗਾ BRICS। B is Brazil, Russia, ਫਿਰ ਉਹ ਤੋਂ ਬਾਅਦ ਇੰਡੀਆ, ਫਿਰ ਚਾਈਨਾ, ਫਿਰ ਸਾਊਥ ਅਫਰੀਕਾ। ਇਹ ਫਿਰ ਦੇਸ਼ 2009 ਦੇ ਵਿੱਚ ਸਵਾਈ ਸਾਊਥ ਅਫਰੀਕਾ ਦੇ ਹੌਲੀ ਇਕੱਠੇ ਹੁੰਦੇ ਸੀ ਕਿ ਸਾਡੇ ਕਾਮਨ ਇੰਟਰਸਟ ਕੀ ਆ। ਫਿਰ ਉਸ ਤੋਂ ਬਾਅਦ ਸਾਊਥ ਅਫਰੀਕਾ ਜੁਆਇਨ ਕਰ ਗਈ ਸੀ 2010 ਦੇ ਵਿੱਚ। ਉਸ ਤੋਂ ਬਾਅਦ ਹੁਣ ਇਥੀਓਪੀਆ, ਈਜਿਪਟ, ਇੰਡੋਨੇਸ਼ੀਆ ਬਹੁਤ ਵੱਡਾ ਦੇਸ਼ ਹੈ, ਈਰਾਨ ਵੀ ਹੈਗਾ ਉਹਦੇ ਵਿੱਚ, ਐਂਡ ਆਲਸੋ United Arab Emirates। ਸੋ ਫਾਰਮਲੀ ਇਹ ਹੈਗੇ ਆ ਦੇਸ਼ ਜਿਹੜੇ ਆ। ਬਾਕੀ ਐਫੀਲੀਏਟਡ ਸਟੇਟਸ ਆ, ਜਿੱਦਾਂ G7 ਦਾ ਕੀਤਾ ਇਹਨਾਂ ਨੇ ਹੁਣ ਰੀਸੈਂਟਲੀ। 7 ਦੇਸ਼ ਆ G7, ਜਦੋਂ ਹੁਣ ਕੈਨੇਡਾ, ਅਲਬਰਟਾ ਕੀਤਾ ਸੀ ਹਜੇ ਮਹੀਨਾ ਕੀ ਹੋਇਆ, ਐਂਡ ਨਾਲ ਹੀ ਹੋਰ ਬੰਦਿਆਂ ਨੂੰ ਵੀ ਉਹਨਾਂ ਨੇ ਬੁਲਾਇਆ ਸੀ। ਕੀ ਇਹ ਗੱਲ ਸੱਚੀ ਹੈ ਵੀ ਜਿਹੜੀ ਬ੍ਰਿਕਸ ਹੈ ਉਹ G7 ਨੂੰ ਕਿਤੇ ਵੱਧ ਪਾਵਰਫੁਲ ਅਤੇ ਵੱਧ ਪਾਪੂਲੇਸ਼ਨ ਵਾਲਾ ਦੀ ਜਥੇਬੰਦੀ ਹੈ? ਦੇਖੋ, ਹਜੇ ਨਹੀਂ, ਪਰ ਹੋ ਸਕਦਾ ਕਰਕੇ ਬ੍ਰਿਕਸ ਦੇ ਜਿਹੜੇ ਦੇਸ਼ ਆ ਉਹ ਓਵਰ 50% ਦੁਨੀਆ ਦੀ ਆਬਾਦੀ ਉਹਨਾਂ ਦੇ ਵਿੱਚ ਆ, ਐਂਡ ਆਲਮੋਸਟ 40% ਐਕਨੋਮਿਕ ਪਾਵਰ ਆ ਉਸ ਦੇਸ਼ਾਂ ਦੇ ਵਿੱਚ। ਸੋ ਮੇਨ ਮਸਲਾ ਇਹ ਆ, ਉਹ ਕਾਊਂਟਰ ਬੈਲੈਂਸ ਕਰਨਾ ਚਾਹੁੰਦੇ। ਜਿੱਦਾਂ ਅੱਗੇ ਸੋਵੀਅਤ ਯੂਨੀਅਨ, ਸੋਵੀਅਤ ਬਲਾਕ ਹੁੰਦਾ ਸੀ, ਫਿਰ ਉਸ ਤੋਂ ਬਾਅਦ ਜਿਹੜੇ ਵੈਸਟਰਨ ਹੈਗੇ ਸੀ, ਵਾਰਸਾ ਪੈਕਟ ਸੀ, ਨੇਟੋ ਸੀ, 2 ਜਿਹੜੇ ਮਿਲੀਟਰੀ ਆਰਗੇਨਾਈਜੇਸ਼ਨ ਸੀ। ਉਸ ਦਰਮਿਆਨ ਇੰਡੀਆ ਗੱਬੇ ਫਸੇ ਸੀ, ਨਾਨ ਅਲਾਈਨਡ ਮੂਵਮੈਂਟ ਕਹਿੰਦੇ ਸੀ, ਯੂਗੋਸਲਾਵੀਆ ਵੀ ਵਿੱਚ ਸੀ, ਹੋਰ ਵੀ ਮੁਲਕ ਹੈਗੇ ਸੀ, ਇੰਡੀਆ ਆਬਵੀਅਸਲੀ ਜਵਾਹਰਲਾਲ ਨਹਿਰੂ ਦੇ ਟਾਈਮ ਦੇ ਵਿੱਚ। ਸੋ ਇਹ ਰੀਅਲਾਈਨਮੈਂਟ ਜਦੋਂ ਪਾਵਰ ਹੁੰਦੀ ਆ, ਸੋ ਇਹ ਜਿਹੜੇ ਵੈਸਟਰਨ ਬਲਾਕ ਹੈ ਐਕਚੁਅਲੀ ਆਪਸ ਵਿੱਚ ਹੀ ਟੁੱਟੀ ਜਾਂਦੇ। ਜਿੱਥੋਂ ਕੈਨੇਡਾ ਐਂਡ ਯੂਨਾਈਟਡ ਸਟੇਟਸ ਦੇ ਹੈਵ ਅ ਲੋਟ ਆਫ ਫ੍ਰਿਕਸ਼ਨ। ਸੋ ਬ੍ਰਿਕਸ ਵਾਲੇ ਇਹ ਕਹਿੰਦੇ ਕਿ ਕਿਉਂਕਿ ਯੂਨਾਈਟਡ ਸਟੇਟ ਜਿੱਥੇ 96%, ਇੱਥੇ ਅਮਰੀਕਾਜ਼ ਦੇ ਵਿੱਚ 80% ਦੁਨੀਆ ਦੇ ਵਿੱਚ ਇਹਨਾਂ ਦੀ ਕਰੰਸੀ ਬਾਸੀ ਵਰਤਦੇ, ਅਸੀਂ ਆਪਣਾ ਕਿਉਂ ਨਹੀਂ ਵਰਤੀ? ਕਿਉਂ? ਸਪੋਜ਼ ਕਰੋ, ਮਿਸਾਲ ਲਾ ਲਓ ਕਿ ਚਾਈਨਾ ਨੇ ਤੇਲ ਖਰੀਦਣਾ ਈਰਾਨ ਤੋਂ। ਈਰਾਨ ਨੇ ਕਹਿਣਾ ਠੀਕ ਹੈ, ਅਸੀਂ ਤੁਹਾਨੂੰ ਵੇਚ ਦਿੰਦੇ ਹਾਂ। ਚਾਈਨਾ ਨੇ ਕਹਿਣਾ ਫਿਰ ਅਸੀਂ ਕਿੱਦਾਂ ਵੇਚੀਏ? ਦੁਨੀਆ ਦੇ ਵਿੱਚ ਜਿੰਨੇ ਆਇਲ ਟਰੇਡ ਹੈਗਾ US ਡਾਲਰਸ ਦੇ ਵਿੱਚ ਡਿਨੋਮੀਨੇਟਡ ਕਹਿੰਦੇ ਆ। ਸੋ ਫਿਰ ਉਹਨਾਂ ਨੂੰ US ਡਾਲਰ ਖਰੀਦਣੇ ਪੈਂਦੇ ਆ ਐਕਸਚੇਂਜ ਦੇ ਵਿੱਚ। ਫਿਰ US ਦੇ ਵਿੱਚ ਕੰਟਰੋਲ ਆ ਜਾਂਦਾ, ਫਿਰ ਉਹ ਸੈਂਕਸ਼ਨਸ ਕਰ ਸਕਦੇ। ਐਂਡ ਆਲਸੋ ਬੈਂਕਿੰਗ ਸਿਸਟਮ ਦੇ ਵਿੱਚ ਜਿਹੜੇ ਰਿਜ਼ਰਵ ਕਰੰਸੀ ਹੈ, ਇਕੱਲੇ ਦੇਸ਼ ਦੇ ਵਿੱਚ ਕਾਫੀ ਜਿੱਦਾਂ ਬਾਹਰਲੇ ਮੁਲਕਾਂ ਦੇ ਕਰੰਸੀ ਹੁੰਦੇ ਆ,
just because ਉਹਨਾਂ ਨੇ ਜਿੱਦਾਂ ਬੈਲੈਂਸ ਰੱਖਣਾ ਜਿੱਦਾਂ ਆਮ ਘਰਾਂ ਦੇ ਵਿੱਚ ਕਈ ਲੋਕ ਕਹਿੰਦੇ ਸੋਨਾ ਰੱਖ ਲਈਏ ਥੋੜ੍ਹਾ ਜਿਹਾ ਕੋਈ ਕੈਨੇਡੀਅਨ ਡਾਲਰ ਹੋਣ ਹੱਥ ਦੇ ਵਿੱਚ ਕੋਈ US ਡਾਲਰ ਹੋਣ ਇਹ ਹੈਜ ਕਹਿੰਦੇ ਆ ਸੋ ਉਹ ਸਿਸਟਮ ਦੇ ਵਿੱਚ US ਡਾਲਰ ਦੇ ਜਿਹੜੀ ਜ਼ਿਆਦਾ ਡੋਮੀਨੈਂਸ ਹੋ ਗਈ ਇਹਦੇ 'ਚ ਕੋਈ ਸ਼ੱਕ ਨਹੀਂ And Russia ਦਾ ਪ੍ਰੈਜ਼ੀਡੈਂਟ ਪੁਟਿਨ ਨੇ even ਬੈਂਕ ਨੋਟ ਵੀ ਦਿਖਾਇਆ ਸੀ ਲਾਸਟ ਈਅਰ because he had done the BRICS ਦਾ ਬੈਂਕ ਨੋਟ ਬਣਾਏ And this year ਉਹ ਕਹਿੰਦੇ ਅਸੀਂ ਇੱਕ blockchain currency ਕਰਨਾ ਜਿੱਦਾਂ ਇੱਕ ਬਿਟਕੋਇਨ ਅੰਗਰ ਆ ਜਿੱਥੇ ਕੋਈ ਹੈਕ ਨਾ ਕਰੇ ਅਸੀਂ ਉਹਦੇ ਵਿੱਚ ਟ੍ਰੇਡ ਕਰੀਏ ਤਾਂ ਉਹਦਾ ਕਰੰਸੀ ਫਲੋਟ ਕਰੀਏ ਸੋ ਉਹ ਇਹਦੇ ਬਾਰੇ ਸੋਚਦੇ ਐਂਡ ਜਦੋਂ ਕੋਈ ਵੀ ਕਰੰਸੀ ਹੋਵੇ ਦੁਨੀਆ ਦੇ ਵਿੱਚ ਜਦੋਂ ਉਹ ਵਰਤਨੋਂ ਹਟ ਜਾਂਦੇ ਫਿਰ ਉਹ ਦੇਸ਼ ਦਾ ਪਾਵਰ ਕਰ ਜਾਂਦੇ ਕਿ UK ਦੇ ਵਿੱਚ ਪਾਊਂਡ ਹੁੰਦਾ ਸੀ ਆਲ ਓਵਰ ਦ ਵਰਲਡ ਜਦੋਂ ਬ੍ਰਿਟਿਸ਼ ਐਮਪਾਇਰ ਸੀ UK ਸਟਰਲਿੰਗ ਜਦੋਂ ਕਹਿੰਦੇ ਸੀ ਇੱਥੇ ਕੈਨੇਡਾ 'ਚ ਵੀ ਚੱਲਦਾ ਸੀ ਆਸਟ੍ਰੇਲੀਆ 'ਚ ਇੰਡੀਆ ਦੇ ਵਿੱਚ ਐਵਰੀਵੇਅਰ ਓਬਵੀਅਸਲੀ ਇਨ ਦ UK ਟੂ ਤਾਂ ਨਾਲ ਹੀ ਉਹ ਪਾਵਰ ਰੱਖਦੇ ਸੀ ਸੋ ਇੱਕ ਤਾਂ ਇਹ ਹੈਗਾ ਕਿ ਬੈਂਕਿੰਗ ਸਿਸਟਮ ਦੇ ਵਿੱਚ ਹੁਣ ਮੈਂ ਤੁਸੀਂ ਦੇਖ ਲਓ ਸਰੋਤਿਆਂ ਨੂੰ ਪਤਾ ਹੋਣਾ ਕਿ ਅਜੇ ਸਿੰਘ ਬੰਗਾ ਕਾਫੀ ਮਾਹਿਰ ਆ ਆਪਣੇ ਸਰਦਾਰ ਆਪਣੇ ਐਂਡ ਉਹ ਵਰਲਡ ਬੈਂਕ ਦਾ ਜਿੱਦਾਂ ਹੈਡ ਆ ਪ੍ਰਧਾਨ ਲਾ ਲਓ and he was invited to the G7 ਕਿਉਂ ਆਇਆ ਸੀ ਕਰਕੇ ਉਹ ਕਹਿੰਦੇ ਸੀ ਸਿਗਨਲ ਦਿੰਦੇ ਸੀ BRICS ਵਾਲਿਆਂ ਨੂੰ ਪਹਿਲਾਂ ਹੀ ਕਿ ਵਰਲਡ ਬੈਂਕ ਸਾਡੇ ਨਾਲ ਆ because it's a Western development bank ਦੂਜੇ ਪਾਸੇ ਚਾਈਨਾ ਕਹਿੰਦੇ ਅਸੀਂ ਵੀ ਗਰੀਬਾਂ ਦਾ ਭਲਾ ਕਰ ਸਕਦੇ ਅਸੀਂ ਵੀ ਡਿਵੈਲਪ ਕਰ ਸਕਦੇ ਅਸੀਂ ਵੀ ਨਾਲ ਆਪਣੇ ਫੋਰਨ ਰਿਲੇਸ਼ਨਸ ਵਿੱਚ ਡੈਮਸ ਬਣਾ ਸਕਦੇ ਕਿਤੇ ਪਰ ਅਸੀਂ ਕਿਉਂ US ਕਰੰਸੀ ਦੇ ਵਿੱਚ ਸਮਾਨ ਖਰੀਦੀਏ ਇਹ ਉਹ ਅਸੀਂ ਆਪਣਾ ਕਰਾਈਏ ਐਂਡ ਸੋ ਦੇ ਹੈਵ देयर ਓਨ ਡਿਵੈਲਪਮੈਂਟ ਬੈਂਕ ਸੋ BRICS ਡਿਵੈਲਪਮੈਂਟ ਬੈਂਕ ਵੀ ਹੈਗਾ ਤਾਂ ਜੇ ਕੋਈ ਅਫਰੀਕਾ ਦੇ ਵਿੱਚ ਕੋਈ ਦੇਸ਼ ਹੈ ਜਿੱਥੇ ਕਹਿੰਦੇ ਅਸੀਂ ਸੜਕ ਬਣਾਈਏ ਵਰਲਡ ਬੈਂਕ ਨੂੰ ਜਾਂਦੇ ਉਹ ਕਹਿੰਦੇ ਤੁਹਾਨੂੰ ਥੋੜ੍ਹਾ ਜਿਹਾ ਪਿਆਰ ਦਿਖਾ ਲੈਣਾ ਪੈਣਾ ਟਰੰਪ ਉਹਨਾਂ ਨੂੰ ਤਾਂ ਕਹਿੰਦੇ ਅਸੀਂ ਕਾਹਲੇ ਕਰੀਏ ਤਾਂ ਉੱਧਰੋਂ ਚਾਈਨਾ ਵਾਲੇ ਕਹਿੰਦੇ ਅਸੀਂ ਜੀ ਕਰਜ਼ਾ ਲੋਨ ਤੁਹਾਨੂੰ ਦੇ ਦਿੰਦੇ ਇੰਟਰਸਟ ਫਰੀ ਔਰ ਵੈਰੀ ਲੋ ਤਾਂ ਉਹਨੇ ਕਹਿਣਾ ਚਲੋ ਅਸੀਂ ਉਸ ਡਿਵੈਲਪਮੈਂਟ ਬੈਂਕ ਨਾਲ ਕਰੀਏ ਸੋ ਇਹ ਬੈਂਕਿੰਗ ਇੰਡਸਟਰੀ ਦਾ ਵੀ ਹੁਣ ਬੈਂਕਿੰਗ ਪਾਵਰ ਹਾਂਜੀ ਇਹ ਹੈ ਮਸਲਾ ਰੀਅਲੀ ਦ ਬਿਗੇਸਟ ਇਸ਼ੂ ਹੈਗਾ ਜਦੋਂ ਹੁਣ ਟਰੰਪ ਕਹਿੰਦਾ ਕਿ ਅਸੀਂ ਟੈਰਿਫ ਲਾ ਦੇਣੇ BRICS ਜੇ ਕੋਈ ਵੀ ਇੱਦਾਂ ਪਾਲਿਸੀਜ਼ ਵਰਤਣ ਉਹ ਬੇਸਿਕਲੀ ਇਹ ਕਹਿ ਰਹੇ ਕਿ US ਡਾਲਰ ਵਰਤੋ ਨਹੀਂ ਅਸੀਂ ਤੁਹਾਡੇ ਉੱਤੇ ਟੈਰਿਫ ਲਾ ਦੇਣੇ ਸੋ ਜੇ ਉਹ ਟੈਰਿਫ ਲਾਉਂਦੇ ਆ ਤਾਂ ਜ਼ਰੂਰੀ ਹੈ ਉਹਨਾਂ ਨੂੰ ਇਹ ਟੈਰਿਫ ਦੇਣੀ ਹੈ ਇਹਨਾਂ ਨਾਲ ਵਪਾਰ ਕਰਨਾ ਟੈਰਿਫ ਤਾਂ ਤਦ ਹੀ ਕੰਮ ਕਰੇਗੀ ਨਾ ਜੇ ਇਹਨਾਂ ਨਾਲ ਵਪਾਰ ਕਰਨਗੇ ਇਹੀ ਤਾਂ ਗੱਲ ਹੈ ਐਂਡ ਦੈਟਸ ਵਾਈ ਜਦੋਂ BRICS ਵਾਲੇ ਇਕੱਠੇ ਹੋਏ ਸੀ ਹੁਣ ਰੀਓ ਡੀ ਜਨੇਰੋ ਬ੍ਰਾਜ਼ੀਲ ਦੇ ਵਿੱਚ ਹੋਏ ਸੀ ਜਸਟ ਅ ਫਿਊ ਡੇਜ਼ ਅਗੋ ਐਂਡ ਉਹ ਇਕੱਠੇ ਹੋਏ ਸੀ ਪਰ ਉਹਨਾਂ ਦੀ ਵੀ ਆਪਸ ਵਿੱਚ ਹੀ ਫ੍ਰਿਕਸ਼ਨ ਹੈ ਉਹ ਕੁਛ ਦੇਸ਼ ਆਪਸ ਵਿੱਚ ਹੀ ਲੜੀ ਵੀ ਜਾਂਦੇ ਹੁਣ ਈਜਿਪਟ ਤੇ ਈਥੀਓਪੀਆ ਉਸ BRICS ਦੇ ਵਿੱਚ ਆ ਪਰ ਉਹਨਾਂ ਦਾ ਬੋਰਡਰ ਸਟਰਗਲ ਸੀ ਚਾਈਨਾ ਤੇ ਇੰਡੀਆ ਵੀ BRICS ਦੇ ਵਿੱਚ ਆ ਪਰ ਉਹਨਾਂ ਦਾ ਬੋਰਡਰ ਦਾ ਮਸਲਾ ਆ ਕਸ਼ਮੀਰ ਵੱਲ ਸੋ ਇਹ ਫੁੱਲ ਯੂਨਿਟੀ ਤਾਂ ਹੈ ਨਹੀਂ ਐਂਡ ਓਬਵੀਅਸਲੀ ਜਦੋਂ ਅਮਰੀਕਾ ਵਾਲੇ ਦੇਖਦੇ ਉਹ CIA ਭੇਜ ਕੇ ਕਹਿੰਦੇ ਆਪਸ ਵਿੱਚ ਹੀ ਲੜਾਓ ਇਹਨਾਂ ਨੂੰ ਦੈਟਸ ਵਾਈ ਜਦੋਂ ਪਾਕਿਸਤਾਨ ਇੰਡੀਆ ਦਾ ਹੁਣ ਝਗੜਾ ਹੋਇਆ ਪਾਕਿਸਤਾਨ ਵਾਲੇ ਕਹਿੰਦੇ ਸੀ well ਅਮਰੀਕਾ ਵਾਲੇ ਵੀ ਵਿੱਚ ਸੀ ਕਿਉਂ ਕਰਕੇ ਚਾਈਨਾ ਇੰਡੀਆ ਦਾ ਝਗੜਾ ਹੋ ਗਿਆ BRICS ਕਮਜ਼ੋਰ ਹੋ ਗਿਆ ਸੋ ਇਟਸ ਅ ਬਿਗ ਪਾਵਰ ਗੇਮ But really behind the scenes it's about the banking issues and it's about the currency issues ਉਹ ਜਿਹੜੇ billions of dollars ਦੇ ਹਿਸਾਬ ਨਾਲ ਕਈ ਵਾਰ even then ਜਿਹੜੇ ਪਾਵਰ ਬ੍ਰੋਕਰਸ ਆ ਉਹ ਬਣਾ ਸਕਦੇ ਜਾਂ ਗਵਾ ਸਕਦੇ ਆ ਸਿਸਟਮ ਦੇ ਵਿੱਚ ਉਹ ਦੇਖਦੇ ਕਿ ਉਹ ਵੀ ਆਪ ਹੈਜ ਕਰਦੇ ਉਹ ਵੀ ਈਵਨ ਚਾਈਨੀਜ਼ ਡਿਵੈਲਪਮੈਂਟ ਬੈਂਕ ਦੇ ਵਿੱਚ ਵੀ ਹਿੱਸਾ ਲਈ ਜਾਂਦੇ ਆ ਸੋ ਐਵਰੀਬਡੀ ਇਨ ਦ ਵਰਲਡ ਇਨਸਿਕਿਉਰ ਹੋ ਗਏ ਇੱਕ ਕਿਸਮ ਦੇ ਬਹਿਮ ਪੈਦਾ ਹੋਈ ਜਾਂਦਾ ਦੁਨੀਆ ਦੇ ਵਿੱਚ ਐਂਡ ਇਸ ਕਰਕੇ ਮੇਰੇ ਅੰਦਾਜ਼ੇ US ਡਾਲਰ ਦੇ ਫੇਰ ਵੀ ਕਮਜ਼ੋਰੀ ਹੋਣੀ ਹੈ ਬਿਕਾਜ਼ ਓਵਰ 50% ਜਦੋਂ ਦੁਨੀਆ ਦੀ ਪਾਪੂਲੇਸ਼ਨ ਹੈ ਉਹ ਕਹਿੰਦੇ ਨਾ ਸਾਡੇ ਆਪਣੇ ਪਾਲਿਸੀਜ਼ ਹੋਣੇ ਚਾਹੀਦੇ ਠੀਕ ਹੈ ਯੂਨਾਈਟਿਡ ਸਟੇਟਸ ਅਸੀਂ ਤੁਹਾਨੂੰ ਮਾਣ ਕਰਦੇ ਪਰ ਤੁਸੀਂ ਡਿਕਟੇਟ ਨਹੀਂ ਕਰਨਾ ਸਾਨੂੰ ਜਿਹੜੇ ਪਾਲਿਸੀਜ਼ ਅੱਛਾ ਹੁਣ ਕੰਗ ਸਾਹਿਬ ਮੈਂ ਅਖੀਰ ਤੁਹਾਨੂੰ ਇਸ ਜਿਹੜੀ ਤੁਸੀਂ ਨਕਸ਼ਾ ਬੰਨਿਆ ਇਹਦੇ ਵਿੱਚ ਇਹ ਗੱਲ ਜ਼ਰੂਰ ਦਿਖਾਓ ਵੀ ਕੈਨੇਡਾ ਕਿੱਥੇ ਖੜ੍ਹਾ ਹੁਣ ਜਿਹਦੇ ਮੁਲਕ 'ਚ ਅਸੀਂ ਰਹਿ ਰਹੇ ਹਾਂ ਅਮਰੀਕਾ ਦੇ ਨਾਲ ਵਿਗੜ ਚੱਲੀ ਬੇਸ਼ੱਕ ਕਾਰਨੀ ਬਹੁਤ ਨਰਮਾਈ ਵਰਤਦੇ ਆ ਬਹੁਤ ਸਫਿਸਟੀਕੇਟਡ ਤਰੀਕੇ ਨਾਲ ਉਹਨਾਂ ਨਾਲ ਡੀਲ ਕਰਨ ਦੀ ਕੋਸ਼ਿਸ਼ ਕਰ ਰਹੇ ਆ ਪਰ ਕੋਈ ਆਰਗੂਮੈਂਟ ਉਹਨਾਂ ਦੀ ਮੈਨੂੰ ਲੱਗਦਾ ਬੜਾ ਚਿਰ ਚੱਲਣੀ ਨਹੀਂ ਕਿਉਂਕਿ ਜਿਸ ਤਰੀਕੇ ਨਾਲ ਟਰੰਪ ਆਦੀ ਨੇ ਦੂਜੇ ਲੋਕਾਂ ਨਾਲ ਡੀਲ ਕਰਨ ਦੀ ਇਵੈਂਚੁਅਲੀ ਗੱਲ ਉੱਥੇ ਉਸ ਦਿਸ਼ਾ ਜਾਂਦੀ ਲੱਗਦੀ ਆ ਕੀ ਕੈਨੇਡਾ ਵੀ BRIC ਦਾ ਮੈਂਬਰ ਬਣ ਸਕਦਾ ਮੇਰੇ ਅੰਦਾਜ਼ੇ 'ਚ ਨਹੀਂ ਕਰਕੇ ਉਹ ਬਹੁਤ ਪੋਲੀਟੀਕਲ ਸੁਸਾਈਡ ਹੋ ਗਏ ਇੱਥੇ ਕਰਕੇ ਅਸੀਂ ਨਾਲ ਲੱਗਦੇ ਹਾਂ ਈਵਨ ਯੂਰਪੀਅਨ ਡਰਦੇ ਹਾਂ ਜ਼ਰੂਰ ਐਂਡ ਈਵਨ ਪਰ ਉਹ ਆਰਥਿਕ ਤੌਰ 'ਤੇ ਸਾਨੂੰ ਫਾਇਦਾ ਪਹੁੰਚ ਸਕਦਾ ਜੇ ਅਸੀਂ ਉਹਦੇ ਮੈਂਬਰ ਹੋਈਏ ਆਰਥਿਕ ਤੌਰ ਆਈ ਥਿੰਕ ਦੇਖੋ ਥੀਓਰੈਟਿਕਲੀ ਹੋ ਸਕਦਾ ਕੋਈ ਵੀ ਜੇ ਸਾਰੇ ਦੇਸ਼ਾਂ ਨਾਲ ਵਰਤੋ ਤਾਂ ਵੀ ਜਿੱਦਾਂ ਸਵਿਟਜ਼ਰਲੈਂਡ ਸਾਰੇ ਦੇਸ਼ਾਂ ਨਾਲ ਵਰਤੇ ਉਹ ਕਹਿੰਦੇ ਅਸੀਂ ਜੀ ਨਿਊਟਰਲ ਹੈ ਹਮੇਸ਼ਾ ਨਿਊਟਰਲੀ ਰਹਾਂਗੇ ਸਾਰੇ ਨਾਲ ਵਰਤੀ ਜਾਂਦੇ ਇਟਸ ਵਨ ਆਫ ਦ ਰਿਚੈਸਟ ਕੰਟਰੀਜ਼ ਔਨ ਅਰਥ ਪਰ ਇਹ ਸਾਡਾ ਜੀਓਗ੍ਰਾਫਿਕਲ ਫੇਟ ਹੈ ਨਹੀਂ ਅਸੀਂ ਇੱਥੇ ਨਾਲ ਜੁੜੇ ਹਾਂ ਐਂਡ ਐਸ ਕਰਕੇ ਅਸੀਂ ਨਾਲ ਜੁੜੇ ਹਾਂ ਅਸੀਂ ਉਹਨਾਂ ਤੋਂ ਦੂਰ ਨਹੀਂ ਹੋ ਸਕਦੇ ਸਿੱਧੀ ਗੱਲ ਕੋਈ ਇੱਦਾਂ ਦਾ ਹੈ ਨਹੀਂ ਕੋਈ ਅਸੀਂ ਸਮੁੰਦਰ ਬਣਾ ਲੈਣਾ ਬਿਟਵੀਨ ਕੈਨੇਡਾ ਐਂਡ ਯੂਨਾਈਟਿਡ ਸਟੇਟਸ
ਐਂਡ ਠੀਕ ਹੈ ਅਸੀਂ ਕੁਛ ਇੰਡੀਵਿਜੂਅਲ ਬ੍ਰਿਕਸ ਨੇਸ਼ਨਸ ਨਾਲ ਅਸੀਂ ਟ੍ਰੇਡ ਅੱਗੇ ਵੀ ਕਰਦੇ ਹਾਂ ਅਤੇ ਗਾਹਾਂ ਵੀ ਕਰੋਗੇ ਆਬਵੀਅਸਲੀ ਇੰਡੀਆ ਹੁਣ ਮਨਿੰਦਰ ਸਿੰਘ ਸਿੱਧੂ ਜਿਹੜੇ ਆਪਣੇ ਮਿਨਿਸਟਰ ਆ ਇਨ ਇੰਟਰਨੈਸ਼ਨਲ ਰਿਲੇਸ਼ਨਸ ਐਂਡ ਟ੍ਰੇਡ ਉਹ ਆਬਵੀਅਸਲੀ ਕਹਿੰਦੇ ਸੀ ਕਿ ਇੰਡੀਆ ਨਾਲ ਕੁਛ ਕਰੀਏ ਇੰਡੋਨੇਸ਼ੀਆ ਇਜ਼ ਅਨਦਰ ਬਿਗ ਵਨ ਆਪਣੇ ਚਾਈਨਾ ਵੀ ਆਬਵੀਅਸਲੀ ਮੇਨ ਪਾਵਰ ਹੈਗੇ ਹਮੇਸ਼ਾ ਮਿਡਲ ਪਾਵਰ ਰਹੋਗੇ ਸੋ ਇਹ ਡਾਇਵਰਜੈਂਸ ਹੋਊਗਾ ਕੁਛ ਮਸਲਿਆਂ ਦੇ ਉੱਤੇ ਬਟ ਇਨ ਟਰਮਸ ਆਫ ਫਾਰਮੈਲਿਟੀ ਬ੍ਰਿਕਸ ਵਾਲੇ ਨਾਲ ਅਸੀਂ ਕਦੇ ਵੀ ਨਹੀਂ ਹੋਗੇ ਅਸੀਂ G7 ਦਾ ਇੱਕ ਕਿਸਮ ਦੇ ਫਾਊਂਡਿੰਗ ਮੈਂਬਰ ਹੀ ਲਾ ਲਓ ਐਂਡ ਉਹ ਤਾਂ ਅਸੀਂ ਜਥੇਬੰਦੀ ਨਹੀਂ ਛੱਡਣ ਲੱਗੇ ਇੱਥੇ ਸੋ ਤੁਸੀਂ ਕਿਵੇਂ ਵੇਖਦੇ ਹੋ ਕਿ ਭਵਿੱਖ ਦੇ ਵਿੱਚ ਹੁਣ ਜਿਵੇਂ ਰਿਲੇਸ਼ਨਸ਼ਿਪ ਚੱਲ ਰਹੇ ਨੇ ਯੂਨਾਈਟਿਡ ਸਟੇਟਸ ਦੇ ਨਾਲ ਉਹ ਆਏ ਦਿਨ ਨਵੀਂ ਗੱਲ ਕਰ ਦਿੰਦੇ ਨੇ ਫਿਰ ਬੈਕ ਆਊਟ ਹੋ ਜਾਂਦੇ ਨੇ ਫਿਰ ਕਰ ਦਿੰਦੇ ਨੇ ਇੱਧਰ ਕੈਨੇਡਾ ਦੇ ਵਿੱਚ ਮੇਰਾ ਖਿਆਲ 30 ਤਰੀਕ ਨੂੰ ਇੰਟਰਸਟ ਰੇਟ ਤਬਦੀਲ ਹੋਣੇ ਨੇ ਜਾਂ ਹੋ ਸਕਦੇ ਨੇ ਬਹੁਤ ਲਿੰਬੋ 'ਚ ਫਸੇ ਹੋਏ ਨੇ ਜਿਹੜੇ ਕੈਨੇਡੀਅਨ ਲੋਕ ਨੇ ਤੁਹਾਨੂੰ ਪਤਾ ਕਿ ਜਿਹੜੇ ਸਾਡੇ ਪੋਲੀਟੀਸ਼ੀਅਨਸ ਵੀ ਨੇ ਉਹ ਵੀ ਛੱਛੋ ਪੰਚ ਨੇ ਕਈ ਪੁਆਇੰਟਸ ਦੇ ਉੱਤੇ ਸੋ ਇਸ ਹਾਲਾਤ ਦੇ ਵਿੱਚ ਯੂਨਾਈਟਿਡ ਸਟੇਟਸ ਨਾਲ ਸੰਬੰਧ ਕਾਇਮ ਰੱਖਣੇ ਜਦ ਕਿ ਅਸੀਂ ਨਾਲ ਦੀ ਨਾਲ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਯੂਰਪ ਨਾਲ ਅੱਛੇ ਸੰਬੰਧ ਹੋ ਜਾਣ ਪ੍ਰਧਾਨ ਮੰਤਰੀ ਆਏ ਦਿਨ ਯੂਰਪ ਚਲੇ ਜਾਂਦੇ ਨੇ ਔਰ ਟਰੰਪ ਨੂੰ ਵੀ ਇਸ ਗੱਲ ਦਾ ਪਤਾ ਕਿ ਹੱਥ ਪੈਰ ਮਾਰਦੇ ਫਿਰਦੇ ਨੇ ਜੇ ਇਹਨਾਂ ਦਾ ਹੱਥ ਪੈ ਗਿਆ ਕਿਤੇ ਯੂਨਾਈਟਿਡ ਸਟੇਟਸ ਆਪਣੇ ਯੂਨਾਈਟਿਡ ਕਿੰਗਡਮ ਦੇ ਵਿੱਚ ਜਾਂ ਕਿਤੇ ਹੋਰ ਯੂਰਪੀਅਨ ਯੂਨੀਅਨ ਨਾਲ ਤਾਂ ਸਾਨੂੰ ਛੱਡ ਜਾਣਗੇ ਸੋ ਇਸ ਮਾਹੌਲ ਦੇ ਵਿੱਚ ਤੁਹਾਨੂੰ ਲੱਗਦਾ ਕਿ ਜਿਹੜੀ ਪ੍ਰੋਸਪੈਰਿਟੀ ਆ ਉਹ ਕੈਨੇਡਾ 'ਚ ਆਏਗੀ ਜਾਂ ਕਿ ਜੇ ਅਸੀਂ ਕਿਸੇ ਹੋਰ ਮੁਲਕ ਨਾਲ ਕਰਦੇ ਹਾਂ ਇੱਧਰ ਅਮਰੀਕਾ ਦੀ ਖੁੰਦਕ ਸਾਨੂੰ ਹੋਰ ਡੁਬੋ ਦੇਗੀ ਦੇਖੋ ਜੀ ਇਹ ਲੌਂਗ ਟਰਮ ਵਿਜ਼ਨ ਹੋਣਾ ਚਾਹੀਦਾ ਕੋਈ ਵੀ ਦੇਸ਼ ਦਾ ਇਹ ਜਿੱਦਾਂ ਕਹਿੰਦੇ ਆ ਕਿ 22nd century will belong to Canada ਸਾਡੀ ਰਿਸੋਰਸਿਸ ਕਾਫੀ ਆ ਜੇ ਏਕਤਾ ਰਹੇ ਇਸ ਟਾਈਮ ਦੇ ਵਿੱਚ ਜੇ ਸਾਡੇ ਇੰਟਰ-ਪ੍ਰੋਵਿੰਸ਼ੀਅਲ ਟ੍ਰੇਡ ਬੈਰੀਅਰ ਡਿੱਗਦੇ ਆ we can weather the storm ਜਿੱਦਾਂ ਕਹਿੰਦੇ ਇੰਗਲਿਸ਼ ਦੇ ਵਿੱਚ ਕਿ ਹੁਣ ਭੁਚਾਲ ਆ ਰਿਹਾ ਪਰ ਕੋਈ ਟਾਈਮ ਲੰਘ ਜਾਣਾ ਤਾਂ ਬਾਅਦ 'ਚ ਧੁੱਪ ਨਿਕਲੇ ਆਉਣੀ ਆ ਅਮਰੀਕਾ ਦੇ ਵਿੱਚ ਫ੍ਰੈਕਚਰਡ ਸਟਰਕਚਰ ਆ ਰਾਈਟ ਨਾਓ ਆਸ ਵਿੱਚ ਈਵਨ ਵਿਦਿਨ ਅਮਰੀਕਾ ਤੁਸੀਂ ਦੇਖ ਲਓ ਕਿ ਕਿੰਨਾ ਫ੍ਰਿਕਸ਼ਨ ਆ ਸੋ ਆਬਵੀਅਸਲੀ ਬਾਹਰਲੇ ਮੁਲਕਾਂ ਨਾਲ ਫ੍ਰਿਕਸ਼ਨ ਹੋਣਾ ਹੀ ਆ ਇਹ ਜਦੋਂ ਰੀਆਰਗਨਾਈਜੇਸ਼ਨ ਕੀਤਾ ਕੁਛ ਵਰਲਡ ਆਰਡਰ ਦੇ ਠੀਕ ਹੈ ਟਰੰਪ ਹੋਣੇ ਨੇ ਜਿੱਦਾਂ ਕਿ ਡਿਫੈਂਸ ਸਪੈਂਡਿੰਗ ਵਧਾਓ ਆਬਵੀਅਸਲੀ ਰਸ਼ੀਆ ਨਾਲ ਕਾਊਂਟਰ ਕਰ ਰਿਹਾ ਹੁਣ ਰਸ਼ੀਆ ਨਾਲ ਵਿਗੜੀ ਪਈ ਹੈ Russia is a threat, ਇਹਦੇ 'ਚ ਕੋਈ ਸ਼ੱਕ ਨਹੀਂ Russia really is a founding member of BRICS so ਇਹ ਅਸੀਂ ਵੈਦਰ ਕਰ ਜੂਗੇ ਇਟਸ ਸ਼ੋਰਟ ਟਰਮ ਤਾਂ ਔਖਾ ਹੋਣਾ ਆਈ ਥਿੰਕ ਸਾਰੀ ਦੁਨੀਆ ਲਈ ਔਖਾ ਹੋਣਾ ਐਕਨੋਮਿਕ ਜਿਹੜਾ ਆਊਟਪੁੱਟ ਹੈ ਦੁਨੀਆ ਦਾ ਸਾਰੇ ਪਾਸੇ ਘੱਟ ਗਿਆ ਬਿਕਾਜ਼ ਇਨਸਿਕਿਉਰਿਟੀ ਵੱਧ ਗਈ ਟ੍ਰੇਡ ਰਿਲੇਸ਼ਨਸ ਘੱਟ ਗਏ inter provincial and also within states ਜਿਹੜੇ ਇੰਟਰਨੈਸ਼ਨਲ ਰਿਲੇਸ਼ਨਸ ਲਾ ਲਓ ਇਹ ਕਾਫੀ ਫ੍ਰੈਕਚਰ ਹੋ ਗਏ ਥਾਂ ਸੋ ਰੀਅਲਾਈਨਮੈਂਟ ਜਦੋਂ ਹੁੰਦੀ ਇੱਦਾਂ ਤਾਂ ਹੈ ਨਹੀਂ ਕਿ ਦੁਨੀਆ ਟ੍ਰੇਡ ਕਰਨੋਂ ਹਰ ਜੂਗੀ ਟੈਕਨੋਲੋਜੀ ਇਜ਼ ਨਾਟ ਗੋਇੰਗ ਟੂ ਅਲਾਉਡ ਬਟ 5, 10, 15, 20 years even ਇਹ ਬਹੁਤ ਔਖਾ ਸਿਚੁਏਸ਼ਨ ਹੋਣਾ ਐਂਡ ਐਕਚੁਅਲੀ ਜੇ ਸਾਡੇ ਪੋਲੀਟੀਕਲ ਡਿਸੀਜਨ ਗਲਤ ਹੋ ਗਏ ਕਿ ਅਸੀਂ ਜ਼ਿਆਦਾ ਜਿੱਦਾਂ ਟਾਈਟਨ ਦ ਬੈਲਟ ਨਾ ਕੀਤਾ ਜਦੋਂ ਨਾ ਕਾਰਨੀ ਹੁਣੀ ਕਹਿੰਦੇ ਆ ਕਿ 7.5% ਤੁਸੀਂ ਹੁਣ ਬਜਟ ਘਟਾਓ ਆਪਣੇ ਇਕੱਲੇ ਡਿਪਾਰਟਮੈਂਟ ਦੇ ਵਿੱਚ ਐਂਡ ਈਵਨ 15% ਤੱਕ ਵੀ ਕਰੋ ਇਨ ਦ ਨੈਕਸਟ 3 years ਕਰਨਾ ਪੈਣਾ ਕਰਕੇ ਪੈ ਹੁਣ ਜੱਜ ਸੁਰਤੇ ਟੈਕਸ ਵਾਧੂ ਦੇਣ ਤਾਂ ਉਹ ਤਾਂ ਦੇ ਨਹੀਂ ਸਕਦੇ ਰਾਈਟ ਆਲਰੇਡੀ ਜਿੱਦਾਂ ਖਤਮ ਹੋਇਆ ਕੰਮ ਸਾਰੇ ਪਾਸਿਓਂ ਜਦ ਦੂਜੇ ਪਾਸਿਓਂ ਉਹਨੇ ਕਹਿਣਾ ਕਿ ਤੁਸੀਂ ਸਰਵਿਸਿਸ ਕੱਟ ਕਰੋ ਬਟ ਬਲੋਟਡ ਬਿਊਰੋਕ੍ਰੇਸੀ ਕਹਿ ਦਿੰਦੇ ਆ ਗਵਰਨਮੈਂਟ ਨੂੰ ਸਾਰੇ ਪਾਸਿਓਂ ਹੁੰਦਾ ਹੀ ਆ ਬਾਕੀ ਜਿਹੜੇ ਇਨੀਸ਼ੀਏਟਿਵਸ ਹੁੰਦੇ ਸੋਸ਼ਲ ਇਨੀਸ਼ੀਏਟਿਵਸ ਹੁੰਦੇ ਕਈ ਵਾਰ ਉਹ ਪਿੱਛੇ ਨੂੰ ਹੋਣੇ ਕਰਨੇ ਪੈਂਦੇ ਆ there's a saying in English all politics is local ਇਹਦਾ ਮਤਲਬ ਹੁੰਦਾ ਕਿ ਜੇ ਤੁਹਾਡਾ ਰੀਜਨਲ ਜਿੱਦਾਂ ਪਿੰਡ ਦੀ ਪੋਲੀਟਿਕਸ ਠੀਕ ਹੈ ਤੁਹਾਨੂੰ ਦੇਸ਼ ਦਾ ਬਾਹਲਾ ਪਰਵਾਹ ਨਹੀਂ ਹੁੰਦਾ ਕਿ ਤੁਹਾਡੇ ਡੇ ਟੂ ਡੇ ਜਿਹੜਾ ਤੁਹਾਡਾ ਗੁਜ਼ਾਰਾ ਹੋਈ ਜਾਂਦਾ ਡੇ ਟੂ ਡੇ ਤੁਹਾਡੀ ਰਿਲੇਸ਼ਨਸ਼ਿਪਸ ਠੀਕ ਰਹਿੰਦੇ ਆ ਸੋ ਕੈਨੇਡਾ ਇਨਵਰਡਲੀ ਅਸੀਂ ਆਪਣਾ ਹਾਊਸ ਇਨ ਆਰਡਰ ਕਰੀਏ ਤਾਂ ਟਾਈਮ ਲੰਘ ਜਾਣਾ ਐਂਡ ਜਿਹੜਾ ਨੈਕਸਟ ਟੈਸਟ ਹੋਣਾ ਜਦੋਂ ਆਪਣੇ ਮਿਡ ਟਰਮ ਇਲੈਕਸ਼ਨਸ ਹੋਣੇ ਹਨ ਲੇਟ 2026 ਉਸ ਦੇ ਬਾਅਦ ਪਤਾ ਲੱਗਣਾ ਕਿ ਅਮਰੀਕਾ ਦੇ ਵਿੱਚ ਕੋਈ ਟੈਂਪਰ ਕਰਦੇ ਆਪਣੇ ਫੋਰਨ ਰਿਲੇਸ਼ਨਸ ਜਿਹੜੇ ਟੈਰਿਫਸ ਦੇ ਜਿਹੜੇ ਮਸਲੇ ਆ ਜਾਂ ਨਹੀਂ ਬਿਕਾਜ਼ ਜੇ ਡੈਮੋਕ੍ਰੈਟਿਕ ਕਿਤੇ ਵੀ ਆ ਗਏ ਬੈਕ ਇਨਟੂ ਪਾਵਰ ਔਨ ਦ ਹਾਊਸ ਆਫ ਰੈਪਰੈਜ਼ੈਂਟੇਟਿਵਸ ਔਰ ਸੈਨੇਟ ਸਾਈਡ ਈਵਨ ਖਾਸ ਕਰ ਜਦੋਂ ਈਲਨ ਮਸਕ ਕਹਿੰਦਾ ਕਿ ਅਸੀਂ ਪੁਸ਼ ਕਰਨਾ then the situation is going to be very different so ਸਮੇਂ ਦੇ ਹਿਸਾਬ ਨਾਲ ਪਤਾ ਲੱਗਦਾ ਕਦੋਂ ਹੋਣੀ ਇਲੈਕਸ਼ਨ 2026 ਦੀ ਪ੍ਰਾਇਮਰੀਜ਼ ਦੀ that'll be in the fall of 2026 November ਉਦੋਂ ਜੇ ਉਹ ਜਿਹੜੇ ਇਲਾਨ ਮਸਕ ਜਾਂ ਕੋਈ ਹੋਰ ਆ ਉਹ ਉਹਦੇ ਵਿੱਚ ਮੈਜੋਰਿਟੀ ਉਹ ਲੂਜ਼ ਕਰ ਜਾਂਦੇ ਨੇ ਤਾਂ ਫਿਰ ਮੇਰਾ ਖਿਆਲ ਦੁਨੀਆ ਵੱਖਰੀ ਹੋ ਜਾਏਗੀ
ਦੇਖੋ ਜੇ ਰਿਪਬਲਿਕਨ ਪਾਰਟੀ ਨੂੰ ਨੁਕਸਾਨ ਪੈ ਗਿਆ ਤਾਂ ਫਿਰ ਟਰੰਪ ਦੇ ਉੱਤੇ ਪ੍ਰੈਸ਼ਰ ਪੈ ਜਾਣਾ ਓਕੇ ਹੁਣ ਤੂੰ ਖੱਪ ਪਾ ਲਈ ਜਿਹੜੀ ਪਾਉਣੀ ਸੀ 2 ਸਾਲ ਤੂੰ ਰੌਲਾ ਪਾ ਲਿਆ ਜਿਹੜਾ ਪਾਉਣਾ ਦੈਟਸ ਫਾਈਨ ਬਟ ਹੁਣ ਅਸੀਂ ਥੋੜ੍ਹੇ ਜਿਹੇ ਸੀਰੀਅਸ ਹੋਣਾ ਆ ਐਂਡ ਜਿੱਦਾਂ ਉਸ ਦਰਮਿਆਨ ਜਿਹੜੇ ਟੈਰਿਫ ਦੋਨੋਂ ਪਾਸੇ ਜੇ ਕੈਨੇਡਾ ਟੈਰਿਫ ਲਾਉਂਦੇ ਆ ਰਾਈਟ ਨਾਓ ਜੇ ਲਾਏ ਨੇ ਜਿਹੜੇ ਅਸੀਂ ਰਿਸਿਪੀਕਲ ਟੈਰਿਫ ਲਾ ਸਕਦੇ ਹਾਂ ਐਂਡ ਰਾਈਟ ਨਾਓ ਕੁਛ ਹਫ਼ਤਿਆਂ ਵਿੱਚ ਪਤਾ ਲੱਗੂ ਟਰੰਪ ਨੇ ਕੱਲ੍ਹ ਚਿੱਠੀਆਂ ਭੇਜੀਆਂ ਸੀ ਕਿ ਮੁਲਕ ਦੇ ਵਿੱਚ ਕਿ ਅਸੀਂ ਇੰਨੇ ਟੈਰਿਫ ਲਾਉਣੇ ਪਰ ਕੈਨੇਡਾ ਨੂੰ ਕੋਈ ਚਿੱਠੀ ਨਹੀਂ ਆਈ ਐਂਡ ਜਿੱਦਾਂ ਕਈ ਮੁਲਕਾਂ ਨੂੰ ਚਲੀ ਨਹੀਂ ਆ ਜ਼ਰੂਰ ਐਂਡ ਸੋ ਪਰ ਉਹ ਸਟੇਟਸ ਹੈਗੇ ਆ ਜਿਹੜੇ ਜ਼ਿਆਦਾ ਟ੍ਰੇਡ ਡਿਪੈਂਡੈਂਟ ਆ ਕੁਛ ਸਪੈਸੀਫਿਕ ਇੰਡਸਟਰੀਜ਼ ਹੈ ਸੋ ਉਹਨਾਂ ਦੇ ਡੋਮੈਸਟਿਕ ਪੋਲੀਟਿਕਸ ਦੇਖਦੇ ਉੱਧਰ ਸਾਊਥ ਕੋਰੀਆ ਜਿੱਦਾਂ ਕਾਫੀ ਮਾਈ ਲਾਸਟ ਕੁਐਸਚਨ ਅੱਜ ਤੜਕਸਾਰ ਮੈਂ ਵੇਖ ਰਿਹਾ ਸੀ ਕਿ ਲਾਸ ਐਂਜਲਸ ਦੀਆਂ ਪਾਰਕਾਂ ਦੇ ਵਿੱਚ ਹਮਵੀ ਲੈ ਕੇ ਫੌਜੀ ਜਿਹੜੇ ਆ ਡਰੈਗ ਕਰ ਰਹੇ ਆ ਉੱਥੇ ਬੈਠੇ ਲੋਕਾਂ ਨੂੰ ਇਮੀਗਰੈਂਟਸ ਨੂੰ ਰੰਗਦਾਰ ਲੋਕਾਂ ਨੂੰ ਫੜ ਕੇ ਧੂ ਕੇ ਵਿੱਚ ਸੁੱਟ ਰਹੇ ਆ ਘੜੀਸ ਰਹੇ ਆ ਔਰ ਉਹਨਾਂ ਨੂੰ ਡਿਪੋਰਟ ਕਰ ਰਹੇ ਆ ਕਿਉਂਕਿ ਹੁਣ ਟਰੰਪ ਕੋਲੇ ਪੈਸੇ ਆ ਗਏ ਆ ਹਾਊਸ ਆਫ ਰਿਪਰੈਜ਼ੈਂਟੇਟਿਵ ਨੇ ਪਾਸ ਕਰਤਾ ਉਹ ਜਿਹੜਾ ਬਿੱਲ ਸੀ ਅਤੇ ਕਿੰਨੇ ਕੁ ਲੋਕਾਂ ਨੂੰ ਡਿਪੋਰਟ ਕਰ ਦੇਣਗੇ ਤਾਂ ਇਸ ਹਿਸਾਬ ਨਾਲ ਤਾਂ ਉਹ ਖਾਲੀ ਕਰ ਦੇਣਗੇ ਦੇਖੋ ਖਾਲੀ ਤਾਂ ਨਹੀਂ ਹੋਣ ਲੱਗਾ ਕਿ ਮਿਲੀਅਨ ਦੇ ਹਿਸਾਬ ਨਾਲ ਬੈਠੇ ਆ ਪਰ ਲੋਕ ਨੇ ਛੁੱਪ ਜਾਣਾ ਜ਼ਿਆਦਾ ਨੌਕਰੀਆਂ ਛੱਡ ਕੇ ਉਹਨਾਂ ਨੇ ਬਾਹਰ ਨਹੀਂ ਜਾਣਾ ਬੱਚੇ ਸਕੂਲੋਂ ਕੱਢ ਦੇਣੇ ਆ ਇਟਸ ਅ ਹੋਰੇਬਲ ਸਿਚੁਏਸ਼ਨ ਕੱਲ੍ਹ ਲਾਸ ਐਂਜਲਸ ਦੇ ਮੇਅਰ ਮੋੜੇ ਹੋ ਕੇ ਜਦੋਂ ਹਮਵੀਜ਼ ਵਗੈਰਾ ਕਹਿੰਦੇ ਰੁਕ ਜਾਓ ਆਲਮੋਸਟ ਜਿੱਦਾਂ ਇੱਕ ਕਿਸਮ ਦਾ ਸਿਵਲ ਡਿਸਓਬੀਡੀਐਂਸ ਜਿੱਦਾਂ ਆਪਣੇ ਸੰਘਰਸ਼ ਹੁੰਦੇ ਸੀ ਇੰਡੀਆ ਦੇ ਵਿੱਚ ਜਦੋਂ ਸਿਵਲ ਡਿਸਓਬੀਡੀਐਂਸ ਕੀਤਾ ਜਦੋਂ ਗਾਂਧੀ ਹੋਣਾ ਨੇ ਸੋ ਦੀਜ਼ ਆਰ ਡਿਵੈਲਪਿੰਗ ਇਸ਼ੂਜ਼ ਮੇਰੇ ਅੰਦਾਜ਼ੇ 'ਚ ਇਹਨੇ ਕੋਈ ਇਲਾਕਿਆਂ ਦੇ ਵਿੱਚ ਜ਼ਰੂਰ ਕਰੀ ਜਾਣਾ ਪਰ ਇੰਟਰਸਟਿੰਗ ਗੱਲ ਇਹ ਹੈ ਕਿ ਉਹ ਰੂਰਲ ਏਰੀਆਜ਼ ਦੇ ਵਿੱਚ ਜਿੱਥੇ ਐਗਰੀਕਲਚਰ ਇੰਡਸਟਰੀ ਉੱਥੇ ਹਜੇ ਬਾਲਾ ਨਹੀਂ ਕੀਤਾ ਇਹਨਾਂ ਨੇ ਜੇ ਉੱਥੇ ਕਰਨ ਲੱਗ ਪਏ ਤਾਂ ਫਿਰ ਜਿਹੜੇ ਪਾਵਰਫੁਲ ਲੌਬੀਜ਼ ਹੈ ਗਵਰਨਮੈਂਟ ਦੇ ਉਹਨੇ ਟਰੰਪ ਦੇ ਵਿਰੁੱਧ ਹੋ ਜਾਣਾ ਆਫਟਰ ਆਲ ਉਹਨਾਂ ਨੇ ਇਹ ਦੇਖਣਾ ਆਲਰੇਡੀ ਟਰੰਪ ਦੇ ਵਿਰੁੱਧ ਨੇ ਜਿਹੜੀ ਤੁਸੀਂ ਗੱਲ ਕਰਦੇ ਹੋ ਐਗਰੀਕਲਚਰ ਇੰਡਸਟਰੀ ਉਹ ਕੈਲੀਫੋਰਨੀਆ 'ਚ ਜ਼ਿਆਦਾ ਕੈਲੀਫੋਰਨੀਆ ਨਾਲ ਤਾਂ ਉਹਨਾਂ ਦੀ ਪਹਿਲਾਂ ਹੀ ਖੁੰਦਕ ਆ ਸੋ ਇੱਥੇ ਜਿਹੜੇ ਆ ਕੇ ਲੁਕਣਗੇ ਕਹਿੰਦੇ ਇੱਥੇ ਵੀ ਛਾਪੇ ਪੈਣ ਲੱਗ ਪਏ ਦੇਖੋ ਈਵਨ ਇਨ ਟੈਕਸਸ ਲਾ ਲਓ ਜਿਹੜੇ ਰਿਪਬਲਿਕਨ ਸਟੇਟਸ ਦਾ ਮੈਂ ਮਿਸਾਲ ਦਿੰਦਾ ਫਲੋਰੀਡਾ ਦੇ ਵਿੱਚ ਜਿਹੜੇ ਔਰੰਜਸ ਹੁਣ ਤੋੜੂਗੇ ਜਦੋਂ ਕ੍ਰੌਪਸ ਆਊਗੇ ਤਾਂ ਜੇ ਉੱਥੇ ਕੋਈ ਤੋੜ ਨੂੰ ਹੈ ਹੀ ਨਹੀਂ ਕੋਈ ਸੰਤਰੇ ਜਾਂ ਕੋਈ ਵੀ ਜਿਹੜੇ ਕ੍ਰੌਪਸ ਹੋਊਗੇ ਦੈਨ ਆਬਵੀਅਸਲੀ ਉਹਨੇ ਕਹਿਣਾ ਵਾਟਸ ਗੋਇੰਗ ਔਨ ਹੇਅਰ ਟਰੰਪ ਬਟ ਇਹ ਦੂਜੇ ਪਾਸੇ ਪੋਲਰਾਈਜੇਸ਼ਨ ਹੋ ਗਈ ਦੂਜੇ ਪਾਸੇ ਜਿਹੜੇ ਲਾ ਲਓ ਰੈਡ ਨੈਕ ਲਾ ਲਓ ਜਿਹੜੇ ਅਮਰੀਕਨਸ ਆ ਜਿਹੜੇ ਜ਼ਿਆਦਾ ਜਿੱਦਾਂ ਅਸੀਂ ਜੀ ਅਮਰੀਕਨ ਆ ਗੋਰੇ ਹੀ ਆ ਅਮਰੀਕਨ ਨੇਟਿਵ ਦਾ ਅਮਰੀਕਨ ਹੈ ਹੀ ਨਹੀਂ ਇੱਥੇ ਤੱਕ ਵੀ ਉਹ ਕਹਿ ਦਿੰਦੇ ਆ ਸੋ ਉਹ ਸਿਚੁਏਸ਼ਨ ਦੇ ਵਿੱਚ ਉਹਨਾਂ ਦੀ ਜਿੱਦਾਂ ਇੰਟਰੈਂਚ ਪਾਵਰ ਹੋ ਜਾਣੀ ਸੋ ਰੀਲੀ ਔਰਗਨਾਈਜ਼ਡ ਆਪੋਜੀਸ਼ਨ ਹੁੰਦੀ ਹੈ ਜਾਂ ਨਹੀਂ ਐਂਡ ਆਲਸੋ ਰਿਪਬਲਿਕਨ ਪਾਰਟੀ ਦੇ ਵਿੱਚ ਜਿਹੜਾ ਐਕਸਟਰੀਮਿਜ਼ਮ ਆ ਉਹ ਕਮਿੰਗ ਆਊਟ ਟੂ ਵੋਟ ਕਰੂਗੇ ਜਾਂ ਨਹੀਂ ਹੁਣ ਦੇਖੋ ਆਪਣੇ ਰੀਸੈਂਟਲੀ ਉਹਨਾਂ ਨੇ ਮਾਰਚ ਕੀਤਾ ਅਗੇਨ ਵਾਈਟ ਜਿਹੜੇ ਸੁਪਰੈਮਿਸਟ ਆ ਸੋ ਇੱਦਾਂ ਦੇ ਇਸ਼ੂਜ਼ ਵੀ ਉੱਠੀ ਜਾਂਦੇ ਬਿਕਾਜ਼ ਉਹ ਹਵਾ ਦੇ ਵਿੱਚ ਆਈ ਜਾਂਦੇ ਜਿੱਦਾਂ ਕਹਿੰਦੇ ਅਸੀਂ ਜੀ ਐਕਸਟਰੀਮਿਸਟ ਆ ਸਾਨੂੰ ਕੁਛ ਨਹੀਂ ਕਹਿਣਾ ਟਰੰਪ ਤਾਂ ਸਾਡਾ ਬੰਦਾ ਹੀ ਆ ਨਾਰੇ ਲਾਓ ਜਿੱਦਾਂ ਲਾਉਣੇ ਆ ਪਰ ਇਹ ਫਰੈਕਚਰਡ ਸੋਸਾਇਟੀ ਦੇ ਵਿੱਚ ਜ਼ਰੂਰ ਪ੍ਰੋਬਲਮ ਰਹਿਣੀ ਹੈ ਜਿਹੜੇ ਇਮੀਗ੍ਰੈਂਟ ਲੋਕਾਂ ਨੂੰ ਉੱਥੇ ਤਕਲੀਫ ਆ ਰਹੀ ਇਮੀਗ੍ਰੈਂਟ ਜਿਹੜੇ ਸਟੇਟਸ ਤੋਂ ਬਗੈਰ ਆ ਐਂਡ ਈਵਨ ਜਿਹੜੇ ਸਟੇਟਸ ਦੇ ਨਾਲ ਹੈ ਐਂਡ ਕਈ ਫੈਮਲੀਜ਼ ਮਿਕਸਡ ਵੀ ਬਹੁਤ ਹੈ ਜਿੱਥੇ ਸਾਰੇ ਗ੍ਰੀਨ ਕਾਰਡ ਹੋਲਡਰ ਬਟ ਇੱਕ ਕੋਲ ਹੈ ਨਹੀਂ ਸਟੇਟਸ ਮਿਸਾਲ ਤੌਰ 'ਤੇ ਉਹੀ ਫੈਮਿਲੀ ਦਾ ਹੈਡ ਆ ਕਈ ਵਾਰੀ ਸ਼ੂਰ ਐਂਡ ਆਲਸੋ ਉਹੀ ਕਮਾਉਣ ਵਾਲੇ ਹੁੰਦੇ ਉਹੀ ਰੋਟੀ ਪਕਾਉਣ ਵਾਲੇ ਹੁੰਦੇ ਇਟਸ ਵੈਰੀ ਟਫ ਸਿਚੁਏਸ਼ਨ ਸੋ ਇਹਨਾਂ ਨੇ ਕੋਸ਼ਿਸ਼ ਤਾਂ ਕਰਨੀ ਹੈ ਇਹਦੇ 'ਚ ਕੋਈ ਸ਼ੱਕ ਨਹੀਂ ਲੋਕਾਂ ਨੂੰ ਉੱਥੇ ਜਿਹੜੇ ਬੈਠੇ ਆ ਕਿ ਈਵਨ 10 20 ਸਾਲਾਂ ਦੇ ਸਟੇਟਸ ਤੋਂ ਬਗੈਰ ਅੱਗੇ ਆਰਾਮ ਨਾਲ ਕੰਮ ਕਰੀ ਜਾਂਦੇ ਈਵਨ ਟੈਂਪਰੇਰੀ ਪਰਮਿਟ ਵੀ ਦੇਈ ਜਾਂਦੇ ਵਰਕ ਪਰਮਿਟ ਵੀ ਦੇਈ ਜਾਂਦੇ ਉਹ ਵੀ ਰੋਕੂਗੇ ਸਾਰਾ ਕੁਛ ਸੋ ਅਨਫੋਰਚੂਨੇਟਲੀ ਕਿ ਸੋਸਾਇਟੀ ਜਿਹੜੀ ਉੱਥੇ ਨੁਕਸਾਨ ਕਰੂਗੇ ਤਾਂ ਦੇਖਦੇ ਹਾਂ ਕਿ ਕਿਹੜੇ ਪਾਸੇ ਜਾਂਦੇ ਆ ਆਈ ਥਿੰਕ ਇਹਦੇ 'ਚ ਕੋਈ ਵੀ ਇਹਦਾ ਸ਼ੋਰਟ ਟਰਮ ਸੋਲੂਸ਼ਨ ਹੈ ਨਹੀਂ ਉੱਥੇ ਵੀ ਜਿੰਨਾ ਚਿਰ ਟਰੰਪ ਬੈਠਾ ਆ ਕੰਗ ਸਾਹਿਬ ਬਹੁਤ ਮਿਹਰਬਾਨੀ ਬਹੁਤ ਸ਼ੁਕਰੀਆ ਤੁਹਾਡਾ ਥੈਂਕ ਯੂ ਸੋ ਮਚ ਥੈਂਕ ਯੂ ਜੀ